जी जैसा सतगुर सुनींदा तैसो ही मैं डीठ विछड़िया मिले प्रभु हर दरगाह का बसीठ हर नाम मंत्र दृढ़ाएंदा कटे हों मैं रोग नानक सतगुर तिन्ना मिलाया जिन्ना तुरे पया संजोग सज्जन सच्चा पातशाह श्री शाम देशा जिस पास बैठिया सोहिया सदना दावे सहा बिलावल महला चौथा अंतर प्यास उठी प्रभ केरी सुन गुर बचन मन तीर लगैया अंतर प्यास उठी प्रभ केरी सुन गुर बचन मन तीर लगैया मन की बिरथा मन ही जाना अवर के जान को पीर परैया राम गुर मोहन मोहे मन लैया हों आकल बिकल पई गुर देखे हों लोट पोट होए पैया रहा हों निरखत फिरौं सब दे सद संतर मैं प्रभ देखन को बहुत मन चैया मन तन काट दियो गुर आगै जिन हर प्रभ मार्ग पंथ दिखैया उई आन संदेशा दे प्रभ केरा रिद अंतर मन तन मीठ लगैया मस्तक काट देओ चरणा तल जो हर प्रभ मेले मेल मिलैया चल चल सखी हम प्रभ पर बोध गुण कामन कर हर प्रभ लहिया भगत वशल उवाको नाम कहियत है शरण प्रभु तिस पाशै पैया खिमा शिंगार करे प्रभ खुशिया मन दीपक गुर ज्ञान बलैया रस रस भोग करे प्रभ मेरा हम तिस आ गए जियो कट कट पैया हर हर हार कंठ है बनया मन मोती चूर वड गहन गहनैया हर हर शरदा शेज विशाई प्रभ छोड़ न सकै बहुत मन पैया कह प्रभ अवर अवर किस की जाय सब बाद शिंगार फोकट फोकटिया कियो शिंगार मिलन कहताई प्रभ लियो सुहागन थूक मुख पैया हम चेरी तू अगम गुसाई क्या हम करें तेरे वस पैया
दया दीन करो रख ले वहो नानक हर गुर शरण समैया दया दीन करो रख ले वहो नानक हर गुर शरण समैया। वाहिगुरु जी का खालसा वाहिगुरु जी की फतेह। परम सत्कार जो गुरु रूप गुरु की प्यारी साध संगत जीओ बेनती है तीजे पातशाह धन धन सतगुरु साहब श्री गुरु अमरदास महाराज जी का पावन प्रकाश पुरब 23 मई नूं आ रहा है। दिल्ली सिख गुरद्वारा प्रबंधक कमेटी अते दिल्ली दिया सरबत संगतां दे सहयोग नाल सतगुरां दे पावन प्रकाश पुरब मनाउंदे आ। 23 तरीक नूं गुरद्वारा बंगला साहिब विखे शाम 7 बजे तों लै के देर रात तक दीवान सजाए जा रहे ने। इस पावन अस्थान गुरद्वारा सीसगंज साहिब विखे भी धन गुरु अमरदास महाराज जी दे पावन प्रकाश पुरब मनाउंदे आ। 25 मई नूं शाम 7 बजे तों लै के रात 12 बजे तक दीवान सजणगे। सरबत संगतां नूं बेनती वध तों वध हाजरियां भर के रौनकां वधाओ। हुण आप जी पंथ दे महान विद्वान सत्कारयोग ज्ञानी अमरीक सिंह जी चंडीगढ़ वाले उन्हां पासों पावन शब्द दी विचार श्रवण करो जी। वाहिगुरु जी का खालसा वाहिगुरु जी की फतेह। ਸਤਨਾਮ ਵਾਹਿਗੁਰੂ ਸਾਹਿਬ ਜੀਓ। ਕੋਟ ਪਰਾਧ ਹਮਾਰੇ ਕੰਡੋ ਅਨਕਬੀਰੀ ਸਮਝਾਵੋ ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਣ ਬਿਰਦ ਰਖਾਵੋ हम अज्ञान अल्प मत थोरी मत थोरी हम अज्ञान अल्प मत थोरी तुम अपन बिरद रखावो। ਸਾਹਿਬਾਂ ਦੀ ਪਾਵਨ ਗੋਦ ਵਿੱਚ ਬਿਰਾਜਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋ ਅਦਬ ਸਤਿਕਾਰ ਨਾਲ ਸਭ ਤੋਂ ਪਹਿਲਾਂ ਗੁਰੂ ਫਤਿਹ ਜੀ ਸਾਂਝ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਲੜੀਵਾਰ ਵਿਚਾਰ ਵਿੱਚੋਂ ਜਿਹੜਾ ਬਚਨ ਆਪ ਜੀ ਨੇ ਅੱਜ ਸਰਵਣ ਕੀਤਾ ਸਤਿਕਾਰਯੋਗ ਭਾਈ ਸਾਹਿਬ ਹੋਰਾਂ ਪਾਸੋਂ, ਸਾਹਿਬ ਉਸ ਪਾਵਨ ਬਚਨ ਵਿੱਚ ਕਿਰਪਾ ਕਰਦੇ ਨੇ ਚਾਰੇ ਬੰਦਾਂ ਵਿੱਚ ਗੱਲ ਸ਼ਿੰਗਾਰ ਦੀ ਕੀਤੀ ਹੈ। ਹਜ਼ੂਰ ਆਖਦੇ ਨੇ ਕਹਿਣ ਲੱਗੇ ਧਰਮ ਦੀ ਦੁਨੀਆਂ ਵਿੱਚ ਮਨੁੱਖ ਦੀ ਜ਼ਿੰਦਗੀ ਦੇ ਦੋਵੇਂ ਪਾਸੇ ਜਿਹੜੇ ਨੇ ਉਹ ਅਸਰ ਕਰਦੇ ਨੇ। ਜਿੱਥੇ ਇਹ ਬਾਹਰੀ ਤੌਰ 'ਤੇ ਸ਼ਿੰਗਾਰਿਆ ਹੋਵੇ ਉੱਥੇ ਇਹ ਅੰਦਰੋਂ ਵੀ ਰੱਬੀ ਗੁਣਾਂ ਨਾਲ ਮਾਲਕ ਦੇ ਚਰਨਾਂ ਵਿੱਚੋਂ ਨਿਵਾਜਿਆ ਹੋਇਆ ਹੋਵੇ। ਜੇ ਇਹਦੇ ਕੋਲ ਬਾਹਰੀ ਸ਼ਿੰਗਾਰ ਹੈ ਪਰ ਅੰਦਰ ਦਾ ਕਿਰਦਾਰ ਨਹੀਂ ਫਿਰ ਮਾਲਕ ਦੇ ਦਰ 'ਤੇ ਕਬੂਲ ਨਹੀਂ ਹੋ ਪਾਏਗਾ। ਇੱਕ ਗੁਰਵਾਕ ਮੇਰਾ ਖਿਆਲ ਹੈ ਹਰੇਕ ਗੁਰੂ ਕਾ ਸਿੱਖ ਰੋਜ਼ ਪੜ੍ਹਦਾ ਹੈ, ਜੀਓ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਓ ਨਿਰਮਲ, ਸਤਿਗੁਰ 'ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚਿਆ ਨਾਹੀਂ ਮਨਸਾ ਸੱਚ ਸਮਾਣੀ, ਜਨਮ ਰਤਨ ਜਿਨੀ ਖੱਟਿਆ ਭਲੇ ਸੇ ਬਣਜਾਰੇ, ਕਹਿ ਨਾਨਕ ਜਿਨਮ ਨਿਰਮਲ ਸਦਾ ਰਹੇ ਗੁਰਨਾਲੇ। ਇੱਕ ਗੁਰਵਾਕ ਹੋਰ ਖਿਆਲ ਵਿੱਚ ਰੱਖੀਏ
ਦਿਲੋਂ ਮੁਹੱਬਤ ਜਿਨ ਸਹੀ ਸਚਿਆ ਜਿਨ ਮਨ ਹੋਰ ਮੁਖ ਹੋਰ ਸੇ ਕਹਿੰਦੇ ਕੱਚਿਆ। ਉਹ ਮਾਲਕ ਦੇ ਦਰ ਤੇ ਕਬੂਲ ਨਹੀਂ ਹੋ ਪਾਉਂਦੇ। ਜ਼ਿੰਦਗੀ ਦੇ ਦੋਵੇਂ ਪੱਖ ਹਜ਼ੂਰ ਨੇ ਕਿਰਪਾ ਕੀਤੀ। ਜੇ ਇਹ ਪੰਥ ਨਿਰਮਲ ਬਣਾਇਆ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਜੇ ਪੰਥ ਨਿਰਮਲ ਚਲਾਇਆ ਤੇ ਉਹਦੇ ਉੱਤੇ ਚੱਲਣ ਵਾਲੇ ਨੂੰ ਵੀ ਹਜ਼ੂਰ ਨੇ ਨਿਰਮਲ ਕੀਤਾ। ਇਹ ਨਹੀਂ ਵੀ ਚੱਲਣ ਵਾਲਾ ਮੇਲਾ ਹੋਵੇ, ਰਸਤਾ ਪਵਿੱਤਰ ਹੋਵੇ, ਤੇ ਇਹ ਵੀ ਨਹੀਂ ਹੋਣਾ ਚਾਹੀਦਾ ਵੀ ਚੱਲਣ ਵਾਲਾ ਤੇ ਪਵਿੱਤਰ ਹੋਵੇ ਪਰ ਰਸਤਾ ਮੇਲਾ ਹੋਵੇ। ਫਿਰ ਵੀ ਲੋਕ ਇਤਰਾਜ਼ ਕਰਦੇ ਨੇ। ਹਜ਼ੂਰ ਨੇ ਕਿਰਪਾ ਕੀਤੀ, ਕਹਿਣ ਲੱਗੇ ਪੁੱਤਰਾ ਤੇਰੇ ਜੀਵਨ ਅੰਦਰ ਦੋਵੇਂ ਪੱਖ ਹੋਣ। ਗੁਰੂ ਨੇ ਐਸੇ ਕਿਸੇ ਵੀ ਬੰਦੇ ਨੂੰ ਪ੍ਰਵਾਨ ਨਹੀਂ ਕੀਤਾ ਜਿਹੜਾ ਬਾਹਰੀ ਤੌਰ 'ਤੇ ਤਾਂ ਕਿਸੇ ਸ਼ਿੰਗਾਰ ਦਾ ਬਹੁਤ ਵੱਡਾ ਮੁਥਾਜ ਬਣ ਗਿਆ ਪਰ ਆਪਣੇ ਅੰਦਰ ਉਹ ਗੁਣ ਨਹੀਂ ਰੱਖੇ। ਦੇਖੋ ਇੱਕ ਇੱਕ ਗੱਲ ਦੀ ਆਪਾਂ ਜ਼ਿਕਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਹਿਬ ਨੇ ਕਿਰਪਾ ਕੀਤੀ, ਕਹਿਣ ਲੱਗੇ ਜੋਗ ਨਾ ਖਿੰਤਾ, ਜੋਗ ਨਾ ਡੰਡਾ, ਜੋਗ ਨਾ ਪਸ਼ਮ ਚੜਾਈਐ, ਜੋਗ ਨਾ ਮੁੰਦੀ ਮੂੰਦ ਮੰਡਾਇਆ, ਜੋਗ ਨਾ ਸਿੰਘੀ ਬਾਈਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ, ਗੱਲੀ ਜੋਗ ਨਾ ਹੋਈ, ਇੱਕ ਦ੍ਰਿਸ਼ਟ ਕਰ ਸੰਸਰ ਜਾਣੈ, ਜੋਗੀ ਕਹੀਐ ਸੋਈ। ਕਹਿੰਦੇ ਜੋਗੀ ਤੇ ਸੱਜਣਾ ਉਹ ਹੈ ਜੇ ਤੂੰ ਸੋਚ ਲਵੇਂ ਭਈ ਮੈਂ ਖਿੰਥਾ ਪਾ ਲਈ, ਇੱਕ ਫਟੀਆਂ ਪੁਰਾਣੀਆਂ ਟਾਕੀਆਂ ਦੀ ਤੋੜ ਕੇ ਗੋਦੜੀ ਬਣਾ ਲਈ, ਜੇ ਤੂੰ ਸੋਚ ਲਵੇਂ ਮੈਂ ਹੱਥ ਵਿੱਚ ਡੰਡਾ ਪਕੜ ਲਿਆ, ਜੇ ਤੂੰ ਸੋਚ ਲਵੇਂ ਮੈਂ ਆਪਣੀ ਤਨ ਦੇ ਉੱਤੇ ਸਾਰੀ ਵਿਭੂਤ ਮੜ ਲਈ, ਸ਼ਾਇਦ ਮੈਂ ਹੁਣ ਕੋਈ ਚੰਗਾ ਜੋਗੀ ਬਣ ਗਿਆ। ਹਜ਼ੂਰ ਕਹਿੰਦੇ ਭਲਿਆ, ਮਾਲਕ ਦੇ ਦਰ ਤੇ ਜੇ ਪ੍ਰਵਾਨ ਹੋਣਾ ਚਾਹੁੰਦਾ ਤਾਂ ਇੱਕ ਗੱਲ ਚੇਤਾ ਰੱਖੀ, ਜਿੱਥੇ ਤੇਰੇ ਕੋਲ ਬਾਹਰੀ ਇਹ ਨਿਸ਼ਾਨੀਆਂ ਨੇ ਜੋਗੀ ਦੀਆਂ ਤਾਂ ਤੇਰਾ ਅੰਦਰ ਵੀ ਸੱਚੇ ਰੱਬ ਨਾਲ ਜੁੜਿਆ ਹੋਣਾ ਚਾਹੀਦਾ, ਪਰਮੇਸ਼ਰ ਨਾਲ ਜੁੜਿਆ ਹੋਣਾ ਚਾਹੀਦਾ। ਨਹੀਂ ਤੇ ਉਹੀ ਗੁਰੂ ਤੈਨੂੰ ਆਖਦਾ ਜੋਗ ਨਾ ਪਾਇਆ ਜੁਗਤ ਗਵਾਈ, ਕਿਤ ਕਾਰਨ ਸਿਰ ਸ਼ਾਈ ਪਾਈ। ਉਹ ਭਲਿਆ ਬੰਦਗੀ ਕਰਨ ਵਾਲਿਆਂ ਦੇ ਮੁੱਖ ਤਾਂ ਉਜਲੇ ਹੋ ਜਾਂਦੇ ਨੇ, ਤੂੰ ਬੰਦਗੀ ਕਰਨ ਵਾਲੇ ਆਪਣਾ ਮੂੰਹ ਕਾਲਾ ਕਰਕੇ ਸਵਾਹ ਨਾਲ ਬੈਠ ਗਏ, ਕਿੰਨਾ ਚੰਗਾ ਹੁੰਦਾ ਇਹ ਸਵਾਹ ਨਾ ਹੀ ਪਾਉਂਦਾ ਆਪਣੇ ਸਿਰ ਵਿੱਚ, ਕਿਤੇ ਰੱਬੀ ਗੁਣਾਂ ਨੂੰ ਅੰਦਰੋਂ ਧਾਰਨ ਕਰ ਲੈਂਦਾ। ਸਾਹਿਬ ਨੇ ਇੱਕ ਮੁਸਲਮਾਨ ਵੀਰ ਨੂੰ ਵੀ ਇੱਕ ਬਚਨ ਆਖਿਆ, ਅੰਮ੍ਰਿਤ ਬਾਣੀ ਦਾ ਬਚਨ ਪੜ੍ਹਦੇ ਹੋ, ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੇ, ਸਾਈ ਨਾ ਬਹਿਰਾ ਹੋਏ ਜਾਂ ਕਾਰਨ ਤੂੰ ਵਾਂਗਦੇ, ਦਿਲ ਹੀ ਭੀਤਰ ਜੋਏ। ਕਿੰਨਾ ਚੰਗਾ ਹੁੰਦਾ ਬੇਗਰ ਮਸੀਤ ਸਿਦਕ ਮਸੱਲਾ ਹੱਕ ਹਜ਼ਾਰ ਕੁਰਾਨ, ਕਿੰਨਾ ਚੰਗਾ ਹੁੰਦਾ ਜੇ ਕਿਤੇ ਆਪਣੇ ਜੀਵਨ ਵਿੱਚ ਇਹ ਧਾਰਨ ਕਰਦਾ। ਮਸੀਤ ਜਾਣ ਵਾਲਿਆ ਤੇਰੇ ਅੰਦਰ ਮਿਹਰ ਹੁੰਦੀ, ਤੇਰੇ ਅੰਦਰ ਦਇਆ ਭਾਵਨਾ ਹੁੰਦੀ, ਤੇਰੇ ਅੰਦਰ ਧਰਮ ਦੀ ਖੁਸ਼ਬੋ ਆਉਂਦੀ। ਤੇ ਜੇ ਕਿਸੇ ਜੋਗੀ ਨੇ ਪੁੱਛਿਆ, ਸਾਹਿਬ ਨੇ ਉਹਨੂੰ ਵੀ ਆਖਿਆ, ਜੇ ਕਿਸੇ ਮੁਸਲਮਾਨ ਵੀਰ ਨੇ ਪੁੱਛਿਆ, ਸਾਹਿਬ ਨੇ ਉਹਨੂੰ ਵੀ ਆਖਿਆ, ਸ਼ੇਖ ਸਬੂਰੀ ਬਾਹਰਾ ਕਿਆ ਹੱਦ ਕਾਬੇ ਜਾਏ, ਕਬੀਰ ਜਾਂ ਕੇ ਦਿਲ ਸਾਬਤ ਨਹੀਂ ਤਾਂ ਕੋ ਕਹਾਂ ਖੁਦਾਏ। ਕਹਿੰਦੇ ਸਬਰ ਤੋਂ ਬਾਹਰ ਆ, ਲੋਭ ਵਿੱਚ ਗ੍ਰਸੇ ਹੋਏ ਬੰਦਿਆ ਇੱਕ ਗੱਲ ਚੇਤਾ ਰੱਖੀ, ਭਾਵੇਂ ਜ਼ਿੰਦਗੀ ਦਾ ਬਹੁਤਾ ਸਮਾਂ ਧਾਰਮਿਕ ਸਥਾਨਾਂ 'ਤੇ ਗੁਜ਼ਾਰ ਦੇਵੀਂ, ਜੇ ਤੇਰੇ ਅੰਦਰ ਦਿਲ ਸਾਬਤ ਨਹੀਂ ਹੈ ਨਾ, ਤੇਰੇ ਅੰਦਰ ਸੱਚੀ ਪ੍ਰੀਤ ਨਹੀਂ ਹੈ ਨਾ, ਤਾਂ ਤੈਨੂੰ ਰੱਬ ਕਿਧਰੇ ਨਹੀਂ ਜੇ ਮਿਲਣਾ। ਜਾਂ ਕਿ ਦਿਲ ਸਾਬਤ ਨਹੀਂ ਤਾਂ ਕੋ ਕਹਾਂ ਖੁਦਾਏ, ਉਹਨੂੰ ਕਿਤੇ ਵੀ ਖੁਦਾ ਨਹੀਂ ਮਿਲਣਾ, ਉਹਨੂੰ ਕਿਤੇ ਰੱਬ ਨਹੀਂ ਜੇ ਮਿਲਣਾ। ਮਨ ਵਿੱਚ ਭੁਲੇਖਾ ਕੱਢ ਦਈਏ। ਜੇ ਗੱਲ ਜੋਗੀ ਦੀ ਆਈ, ਸਾਹਿਬ ਨੇ ਟਣਕਾ ਕੇ ਆਖਿਆ, ਜੇ ਗੱਲ ਕਿਸੇ ਮੁਸਲਮਾਨ ਵੀਰ ਦੀ ਆਈ, ਸਾਹਿਬ ਨੇ ਟਣਕਾ ਕੇ ਆਖਿਆ, ਜੇ ਗੱਲ ਕਿਸੇ ਹਿੰਦੂ ਵੀਰ ਦੀ ਆਈ, ਤੇ ਮੇਰੇ ਹਜ਼ੂਰ ਉੱਥੇ ਵੀ ਜ਼ਿਕਰ ਕਰਦੇ ਨੇ। ਕਹਿਣ ਲੱਗੇ ਭਲਿਆ, ਮੱਥੇ ਟਿੱਕਾ ਟੇੜ ਧੋਤੀ ਕਖਾਈ, ਹੱਥ ਛੁਰੀ ਜਗਤ ਕਸਾਈ, ਨੀਲ ਵਸਤਰ ਪੈਰ ਹੋਵੇ ਪ੍ਰਵਾਨ, ਮਲੇਸ਼ ਢਾਨ ਲੈ ਪੂਜੇ ਪ੍ਰਾਣ, ਅਪਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਂਕੇ ਉੱਪਰ ਕਿਸੇ ਨਾ ਜਾਣਾ, ਦੇਖੇ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੇ ਕੁੜੀਆਰ, ਮੱਤ ਪਿੱਟੈ ਬੇ ਮੱਤ ਪਿੱਟੈ, ਇਹ ਅੰਨ ਅਸਾਡਾ ਫਿੱਟੈ। ਕਹਿਣ ਲੱਗੇ ਮਾਲਕ ਦੇ ਘਰ ਤੂੰ ਪ੍ਰਵਾਨ ਨਹੀਂ ਹੋ ਸਕਣਾ, ਤੇਰਾ ਬਾਹਰੀ ਪਹਿਰਾਵਾ ਕੁਝ ਹੋਰ ਹੈ ਪਰ ਤੇਰੇ ਅੰਦਰ ਦੀ ਭਾਵਨਾ ਕੁਝ ਹੋਰ ਹੈ। ਅੰਦਰ ਵੀ ਆਪਣਾ ਪਵਿੱਤਰ ਗੁਰੂ ਘਰ ਬਣਾ, ਅੰਦਰ ਵੀ ਆਪਣਾ ਮਨ ਮੰਦਰ ਬਣਾ। ਇਹ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗੋਹਜ ਰਤਨ ਰੂਕ ਰਹੇ, ਕੋਈ ਗੁਰਮੁਖ ਸੇਵਕ ਕੱਢੈ ਖੋਤ। ਕਿੰਨਾ ਚੰਗਾ ਹੁੰਦਾ ਜੇ ਕਿਤੇ ਤੂੰ ਮਨ ਮੰਦਰ ਨੂੰ ਵੀ ਵੇਖ ਲੈਂਦਾ, ਆਪਣੇ ਅੰਦਰ ਨੂੰ ਵੀ ਵੇਖ ਲੈਂਦਾ, ਆਪਣੇ ਅੰਦਰ ਵੀ ਝਾਤ ਮਾਰ ਕੇ ਵੇਖ ਲੈਂਦਾ। ਸੱਜਣਾ ਤੂੰ ਤੇ ਬਾਹਰੀ ਸ਼ਿੰਗਾਰ ਵਿੱਚ ਹੀ ਉਲਝ ਗਿਆ,
धन गुरु नानक साहब सच्चे पातशाह मक्के की धरती ते गए ते उत्थे जाके उन्हां हाजियां काजियां ने सतगुरु जी के चरणों में एक बेनती की। कहन लगे दातिया असी कुरान मजीद बड़ी बारी पढ़ के वेखी है, असी बड़ी बारी उहदा रटन किया, बड़ी बारी पाठ पठन किया, पर सानू पता नहीं लगता तू दस रबी दरगाह दीआं गल्लां करन वाले आ, तू दस रब दे घर दीआं गल्लां करन वाले आ, जगत नू अपने पिछे लाउण वाले आ। तेरे बोलां विच ताकत है, तेरे शब्दां विच ताकत है, तेरे बचनां विच ताकत है, ते सानू ओह बचन पढ़ के सुना जिन्हां बचनां दे नाल सानू पता लगे भई रब दी दरगाह विच हिंदू परवानिया जांदा है जां कोई मुसलमान परवानिया जांदा है। ते शब्द मेरा कह लै भाई गुरदास जी दे हरेक सिख ने किते ना किते गाए बगाए सुने पढ़े होणगे। ਉਹ ਬਚਨ ਕਈ ਵਾਰੀ ਪੜ੍ਹਨੇ ਆ, ਪੁੱਛਣ ਗੱਲ ਇਮਾਨ ਦੀ। ਕਾਜੀ ਮੁੱਲਾਂ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ, ਲੱਖ ਨਾ ਸਕੇ ਕੁਦਰਤ ਕੋਈ, ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕੇ ਮੁਸਲਮਾਨ ਹੋਈ। ਉਹ ਗੁਰੂ ਕਿਆ ਸਿੱਖਾ, ਆ ਭਾਈ ਗੁਰਦਾਸ ਜੀ ਦਾ ਬਚਨ ਚੇਤੇ ਵਿੱਚ ਰੱਖਿਓ ਜੇ। ਭਾਈ ਸਾਹਿਬ ਆਖਦੇ ਨੇ ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਵਾਜੋ, ਦੋਨੋਂ ਰੋਈ ਸ਼ੁਭ ਅਮਲਾਂ ਤੋਂ ਵੀ ਹੋਣਾ। ਭਾਵੇਂ ਮਨੁੱਖ ਕੋਈ ਵੀ ਹੋਵੇ, ਉਹ ਹਿੰਦੂ ਹੋਵੇ, ਭਾਵੇਂ ਉਹ ਮੁਸਲਮਾਨ ਹੋਵੇ, ਭਾਵੇਂ ਉਹ ਸਿੱਖ ਹੋਵੇ, ਭਾਵੇਂ ਉਹ ਜੈਨੀ ਹੋਵੇ ਅਤੇ ਭਾਵੇਂ ਕੋਈ ਵੀ ਹੋਵੇ, ਜੇ ਉਹਦਾ ਅੰਦਰਲਾ ਪਾਸਾ ਮਾਲਕ ਦੇ ਚਰਨਾਂ ਵਿੱਚ ਨਹੀਂ ਨਾ ਜੁੜਿਆ ਤਾਂ ਫਿਰ ਉਹ ਮੇਰੇ ਮਾਲਕ ਦੇ ਦਰ 'ਤੇ ਪ੍ਰਵਾਨ ਨਹੀਂ ਜੇ ਹੋਣਾ, ਸਾਈਂ ਦੇ ਦਰ 'ਤੇ ਕਬੂਲ ਨਹੀਂ ਜੇ ਹੋਣਾ। ਗੁਰਦੇਵ ਸੱਚੇ ਪਾਤਸ਼ਾਹ ਨੇ ਸਿੱਖ ਦੀ ਵੀ ਗੱਲ ਕੀਤੀ, ਕਿਤੇ ਨਾ ਸੋਚ ਲਿਆ ਕਰੀਏ ਵੀ ਸਾਨੂੰ ਤਾਂ ਅਸੀਂ ਤਾਂ ਪਵਿੱਤਰ ਹੀ ਹੈ। ਨਹੀਂ, ਮੇਰੇ ਮਾਲਕ ਨੇ ਬਚਨ ਬਖਸ਼ਿਸ਼ ਕੀਤਾ ਸੀ। ਕਹਿਣ ਲੱਗੇ ਸੱਜਣਾ, ਜੇ ਤੇਰੇ ਅੰਦਰ ਵੀ ਸਿੱਖੀ ਦੀ ਭਾਵਨਾ ਨਹੀਂ, ਜੇ ਤੇਰੇ ਅੰਦਰ ਵੀ ਬਾਹਰੀ ਸ਼ਿੰਗਾਰ ਵਰਗਾ ਅੰਦਰ ਕਿਰਦਾਰ ਨਹੀਂ, ਤਾਂ ਮਾਲਕ ਦੇ ਦਰ 'ਤੇ ਪ੍ਰਵਾਨ ਨਹੀਂ ਹੋ ਸਕੇਗਾ, ਸਾਈਂ ਦੇ ਦਰ 'ਤੇ ਪ੍ਰਵਾਨ ਨਹੀਂ ਹੋ ਸਕੇਗਾ। ਮੈਂ ਤੈਨੂੰ ਅੰਦਰੋਂ ਵੀ ਵੇਖਣਾ ਚਾਹੁੰਦਾ, ਜਿਨ੍ਹਾਂ ਦੇ ਅੰਦਰ ਸੱਚ ਨਹੀਂ ਉਹ ਮਾਲਕ ਦੀ ਦਰਗਾਹ ਵਿੱਚ ਪਰਵਾਨੇ ਨਹੀਂ ਜਾਂਦੇ। ਗੁਰਦੇਵ ਸੱਚੇ ਪਾਤਸ਼ਾਹ ਨੇ ਹਰੇਕ ਦੀ ਗੱਲ ਕੀਤੀ ਹੈ, ਕਿਸੇ ਇੱਕ ਦੀ ਨਹੀਂ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕੋ ਸਾਂਝਾ, ਇਹ ਤਾਂ ਸਾਰਿਆਂ ਲਈ ਸਾਂਝਾ। ਹਰੇਕ ਬੰਦੇ ਨੂੰ ਆਪਣਾ ਜੀਵਨ ਜਿਵੇਂ ਦਾ ਬਾਹਰ ਦਿਸਦਾ ਉਵੇਂ ਦਾ ਅੰਦਰ ਬਣਾਉਣਾ ਚਾਹੀਦਾ। ਦੁਨੀਆ ਤੇਰੇ ਵੱਲ ਵੇਖ ਕੇ ਕਿਤੇ ਧੋਖਾ ਨਾ ਖਾ ਜਾਏ। ਹੰਸਾਂ ਦੇਖ ਤਰੰਦਿਆਂ ਬੱਗਾ ਪੀ ਆਇਆ ਚਾਓ, ਡੁੱਬ ਮੂਹੇ ਬਗ ਬੱਪੜੇ ਸਿਰ ਧਰ ਉੱਪਰ ਪਾਓ। ਸਿਆਣੇ ਲੋਕਾਂ ਨੇ ਕਹਾਵਤ ਬਣਾ ਦਿੱਤੀ, ਭਵਰੈ ਅਤੇ ਭੂੰਡ ਕੀ ਇੱਕੋ ਜੈਸੀ ਗੂੰਜ, ਕੰਮੀ ਪਏ ਪਛਾਣੀ ਹੈ ਕਿ ਭਵਰਾ ਕੇ ਭੂੰਡ। ਉੜਦਿਆਂ ਤੇ ਭਵਰਾ ਵੀ ਉਹ ਜਿਹਾ ਲੱਗਦਾ, ਉੜਦਿਆਂ ਤੇ ਭੂੰਡ ਵੀ ਉਹ ਜਿਹਾ ਲੱਗਦਾ, ਦੋਨਾਂ ਦਾ ਪਤਾ ਨਹੀਂ ਲੱਗਦਾ। ਗੂੰਜ ਵੀ ਇੱਕੋ ਜਿਹੀ ਹੈ, ਆਵਾਜ਼ ਵੀ ਇੱਕੋ ਜਿਹੀ ਕੱਢ ਲੈਂਦੇ ਨੇ, ਪਰ ਜਦੋਂ ਕੰਮਾਂ 'ਤੇ ਵਾਸਤਾ ਪੈਂਦਾ ਫਿਰ ਪਤਾ ਲੱਗਦਾ ਉਹ ਭਲਿਆ ਤੂੰ ਤਾਂ ਭੂੰਡ ਹੋਏਗਾ, ਜਿਹੜਾ ਗੰਦਗੀ 'ਤੇ ਜਾ ਕੇ ਬੈਠ ਗਿਆ ਤੂੰ ਭੌਰਾ ਨਹੀਂ ਹੋ ਸਕਦਾ। ਭੌਰਾ 'ਤੇ ਸੁਗੰਧੀ ਦਾ ਆਸ਼ਕ ਹੁੰਦਾ, ਉਦੋਂ ਪਤਾ ਲੱਗਣਾ ਗੱਲਾਂ 'ਤੇ ਮੇਰੇ ਵਰਗੇ ਕਈ ਚੰਗੀਆਂ ਚੰਗੀਆਂ ਕਰ ਸਕਦੇ ਨੇ ਪਿਆਰ ਵਾਲਿਓ। ਕਕਾਰ ਵੀ ਪਾਉਣੇ ਔਖੇ ਨਹੀਂ, ਮਹਿਮਾਨ ਬੇਨਤੀ ਕਰਦੇ ਹਾਂ, ਲੰਮੇ ਚੋਲੇ ਪਾਉਣੇ ਔਖੇ ਨਹੀਂ, 2 ਮੀਟਰ ਕੱਪੜਾ ਤੁਹਾਡੇ ਤੋਂ ਵਾਧੂ ਲੱਗਿਆ ਹੁੰਦਾ ਸਾਡੇ ਕੱਪੜਿਆਂ ਨੂੰ, ਪਰ ਜਦੋਂ ਕੋਈ ਅੰਦਰ ਝਾਤ ਮਾਰ ਕੇ ਵੇਖਦਾ ਫਿਰ ਉਹ ਕੁਰਲਾ ਉੱਠਦਾ, ਮੈਂ ਤੇ ਤੈਨੂੰ ਸਿੱਖ ਸਮਝਿਆ ਸੀ, ਮੈਂ ਤੇ ਤੈਨੂੰ ਗੁਰੂ ਗੋਬਿੰਦ ਸਿੰਘ ਦਾ ਟਿਕਾਣਾ ਸਮਝਿਆ ਸੀ, ਮੈਂ ਤੇ ਤੇਰੇ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸਮਝਿਆ ਸੀ, ਮੈਂ ਤੇ ਤੇਰੇ ਅੰਦਰ ਗੁਰੂ ਦਾ ਅੰਮ੍ਰਿਤ ਸਮਝਿਆ ਸੀ, ਮੈਂ ਤੇ ਤੇਰੇ ਅੰਦਰ ਨੂੰ ਰੱਬ ਦੇ ਵਰਗਾ ਬਣਿਆ ਹੋਇਆ ਸਮਝਿਆ ਸੀ, ਪਰ ਤੇਰਾ ਅੰਦਰ ਤੇ ਕੁਝ ਹੋਰ ਹੈ ਭਲਿਆ, ਬਾਹਰੀ ਤੌਰ 'ਤੇ ਤੂੰ ਕੁਝ ਹੋਰ ਬਣਿਆ ਬੈਠਾ। ਸਾਹਿਬ ਨੇ ਐਸੇ ਲੋਕਾਂ ਲਈ ਬਚਨ ਆਖ ਦਿੱਤੇ, ਗੱਜ ਸਾਡੇ ਤੈ ਤੈ ਧੋਤੀਆਂ, ਤੇਰੇ ਪਾਇਨ ਤੱਗ ਗਲੀ ਜਿਨਾ ਜਪ ਮਾਲੀਆਂ, ਲੋਟੇ ਹੱਥ ਨਬੱਗ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਕਹਿੰਦੇ ਬਨਾਰਸ ਦੇ ਠੱਗਾਂ ਵਰਗਾ ਤੇਰਾ ਜੀਵਨ ਹੈ ਸਜਣਾ, ਜੇ ਤੇਰੇ ਅੰਦਰ ਦੀ ਗੱਲ ਜਿਹੜੀ ਭਾਵਨਾ ਉਹ ਉਹੀ ਜੀ ਨਹੀਂ, ਜਿਹੋ ਜੀ ਗੁਰੂ ਦੇ ਦਰ 'ਤੇ ਪ੍ਰਵਾਨ ਹੋਣੀ ਹੈ, ਮਾਲਕ ਦੇ ਦਰ 'ਤੇ ਪ੍ਰਵਾਨ ਹੋਣੀ ਹੈ। ਮੇਰੇ ਸਾਹਿਬ ਨੇ ਕਿਰਪਾ ਕੀਤੀ, ਕਹਿਣ ਲੱਗੇ ਤੇਰਾ ਅੰਦਰ ਜੀਵਨ ਜਿਹੜਾ ਨਾ ਉਹ ਸੱਚ ਵਰਗਾ ਹੋਵੇ, ਇਕੱਲੇ ਬਾਹਰੀ ਤੌਰ 'ਤੇ ਨਾ ਸਮਝ ਲਵੀਂ। ਜਿੱਥੇ ਬਾਹਰੀ ਤੌਰ 'ਤੇ ਗੁਰੂ ਦਾ ਦਿੱਤਾ ਸ਼ਿੰਗਾਰ ਜ਼ਰੂਰੀ ਹੈ,
ਉੱਥੇ ਤੇਰੇ ਅੰਦਰ ਗੁਰੂ ਦਾ ਦਿੱਤਾ ਹੋਇਆ ਕਿਰਦਾਰ ਵੀ ਜ਼ਰੂਰੀ ਹੈ। ਮੈਂ ਬੇਨਤੀ ਕਰਾਂ, ਇੱਕ ਛੋਟੀ ਜਿਹੀ ਗਾਥਾ ਕਹਿਣੀ ਹੈ, ਫਿਰ ਆਪਾਂ ਸਮਾਂ ਬਚਾਉਣਾ ਹੈ, ਕਿਉਂਕਿ ਅੱਜ ਘੱਲੂ ਘਾਲੇ ਦਾ ਵੀ ਦਿਵਸ ਹੈ, ਉਹਦੀਆਂ ਵੀ ਵਿਚਾਰਾਂ ਸਾਂਝੀਆਂ ਕਰਨੀਆਂ ਨੇ। ਤੁਹਾਨੂੰ ਵਕਤ ਮਿਲੇ, ਪ੍ਰੋਫੈਸਰ ਪੂਰਨ ਸਿੰਘ ਨੇ ਕਿਤਾਬ ਲਿਖੀ ਹੈ 9 ਲੱਖਾਂ ਹਾਰ। ਪ੍ਰੋਫੈਸਰ ਪੂਰਨ ਸਿੰਘ ਦੀਆਂ ਜਿੰਨੀਆਂ ਵੀ ਲਿਖਤਾਂ ਨੇ ਨਾ, ਉਹ ਮੈਂ ਬੇਨਤੀ ਕਰਾਂ ਕਿਤੇ ਭਿੱਜ ਕੇ ਪੜ੍ਹਨ ਦੀ ਲੋੜ ਹੈ। ਅੰਦਰ ਮਨੁੱਖ ਦੇ ਪਿਆਰ ਜਾਗ ਪੈਂਦਾ ਹੈ, ਗੁਰੂ ਪ੍ਰਤੀ ਪ੍ਰੇਮ ਜਾਗ ਪੈਂਦਾ ਹੈ, ਪ੍ਰੇਮ ਹੀ ਰਿਸ਼ਤੇ ਨੂੰ ਪੱਕਾ ਕਰਿਆ ਕਰਦਾ ਹੈ। ਯਾਦ ਰੱਖੋ, ਜੇ ਮਾਂ ਪੁੱਤ ਦਾ, ਭੈਣ ਭਰਾ ਦਾ, ਸਕੇ ਸੰਬੰਧੀਆਂ ਦਾ ਕੋਈ ਰਿਸ਼ਤਾ ਲੈ ਲਈਏ, ਰਿਸ਼ਤਾ ਭਾਵੇਂ ਕੋਈ ਹੋਵੇ, ਜੇ ਉਹਦੇ ਵਿੱਚ ਪਿਆਰ ਨਹੀਂ ਨਾ, ਤਾਂ ਉਹ ਰਿਸ਼ਤਾ ਪੱਕਾ ਨਹੀਂ ਕਦੇ ਹੁੰਦਾ। ਗੁਰੂ ਅਤੇ ਸਿੱਖ ਦਾ ਰਿਸ਼ਤਾ ਵੀ ਪਿਆਰ ਨੇ ਪੱਕਾ ਕਰਨਾ। ਜਿਸ ਦਿਨ ਸਿੱਖ ਦੇ ਅੰਦਰ ਗੁਰੂ ਦਾ ਪਿਆਰ ਪੈਦਾ ਹੋ ਗਿਆ, ਉਸ ਦਿਨ ਇਹ ਆਪਣਾ ਸੀਸ ਵੀ ਗੁਰੂ ਚਰਨਾਂ ਵਿੱਚ ਭੇਟਾ ਕਰਨ ਲਈ ਹਾਜ਼ਰ ਹੋ ਜਾਏਗਾ। ਜਿੰਨਾ ਚਿਰ ਪਿਆਰ ਪੈਦਾ ਨਹੀਂ ਹੁੰਦਾ, ਉਹਨਾਂ ਚਿਰ ਵਪਾਰ ਕਰੇਗਾ ਵੀ ਮੈਂ ਤੈਨੂੰ ਭੇਟਾ ਕੀ ਦਿੱਤੀ, ਤੇਰੇ ਪਾਠ ਕਿੰਨੇ ਕੀਤੇ ਅਤੇ ਤੂੰ ਮੈਨੂੰ ਕੀ ਦਿੱਤਾ। ਮੈਂ ਗੱਲ ਨੂੰ ਸੰਖੇਪ ਰੂਪ 'ਚ ਬੇਨਤੀ ਕਰਾਂ, ਉਹਨਾਂ ਕਿਤਾਬ ਦਾ ਨਾਂ ਵੀ 9 ਲੱਖਾਂ ਹਾਰ ਰੱਖਿਆ, ਅਤੇ ਉਹਦੇ ਵਿੱਚ ਜਿਹੜੀ ਵਿਚਾਰ ਲਿਖੀ ਉਹ ਇਹੀ ਹੋਇਆ। ਇੱਕ ਰਾਜੇ ਦੀਆਂ ਦੋ ਰਾਣੀਆਂ ਸਨ, ਇੱਕ ਵਡੇਰੀ ਰਾਣੀ ਸੀ, ਬੜੀ ਸਿਆਣੀ ਦਾਨੀ। ਇਹ ਲੋਕ ਵਿਕਾਰਾਂ ਦੇ ਭੁੱਖੇ ਹੁੰਦੇ ਨੇ, ਉਮਰ ਢਲ ਗਈ ਅਤੇ ਇੱਕ ਹੋਰ ਲੜਕੀ ਨਾਲ ਸ਼ਾਦੀ ਕਰ ਲਈ, ਉਹ ਰਾਣੀ ਵੀ ਘਰ ਆ ਕੇ ਰਹਿਣ ਲੱਗ ਪਈ। ਚੰਦ ਰੋਜ਼ ਰਾਜੇ ਨੂੰ ਆਪਣੀਆਂ ਭਾਵਨਾਵਾਂ ਦੀ ਕੈਦ ਵਿੱਚ ਕੈਦੀ ਕਰ ਲਿਆ। ਵਕਤ ਗੁਜ਼ਰਿਆ, ਰਾਣੀ ਨੇ ਇੱਕ ਸ਼ਰਤ ਰੱਖ ਦਿੱਤੀ ਛੋਟੀ ਨੇ, ਵੀ ਮੈਂ ਤੇਰੇ ਘਰ ਤਾਂ ਰਹਿ ਸਕਦੀ ਹੈ ਜੇ ਤੂੰ ਵੱਡੀ ਰਾਣੀ ਨੂੰ ਘਰੋਂ ਕੱਢ ਦੇਵੇਂ, ਇਹਨੂੰ ਕਿਸੇ ਵੱਖਰੀ ਥਾਂ 'ਤੇ ਰਹਿਸ਼ ਬਣਾ ਕੇ ਦੇ ਦੇ, ਪਰ ਇਸ ਮਹੱਲ ਵਿੱਚ ਨਹੀਂ ਰਹਿ ਸਕਦੀ। ਉਹਨੇ ਰਾਣੀ ਅੱਗੇ ਮਿਹਨਤ ਕੀਤੀ ਵੀ ਭਲੀਏ, ਤੇਰੇ ਨਾਲ ਮੇਰੀ ਜ਼ਿੰਦਗੀ ਦਾ ਅਟੁੱਟ ਸੰਬੰਧ ਰਿਹਾ, ਫਿਰ ਵੀ ਤੈਨੂੰ ਘਰ ਜਾਣ ਛੱਡ ਕੇ ਜਾਣਾ ਪਏਗਾ। ਇੱਕ ਸਾਦਾ ਜਿਹਾ ਕਾਰੋਬਾਰ ਬਣਾ ਦਿੱਤਾ, ਰਾਣੀ ਉੱਥੇ ਰਹਿਣ ਲੱਗ ਪਈ। ਕਦੇ ਕਦਾਈ ਰਾਜਾ ਉਧਰਲੇ ਬਾਗ ਬਗੀਚੇ ਘੁੰਮਾਉਂਦਾ ਅਤੇ ਉਧਰਲੇ ਪਾਸੇ ਰਾਣੀ ਖਲੋ ਕੇ ਉਹ ਦਰਸ਼ਨ ਕਰ ਲੈਂਦੀ ਹੈ, ਆਪਣੇ ਪਤੀ ਦੇ ਦੀਦਾਰ ਕਰਕੇ ਹੀ ਜੀਵਨ ਖੁਸ਼ ਰੱਖਦੀ ਹੈ। ਰੱਬ ਦਾ ਸਬੱਬ ਬਣਿਆ ਵੀ ਜਿਹੜੀ ਘਰ ਵਿੱਚ ਕੰਮ ਕਰਨ ਵਾਲੀ ਗੋਲੀ ਹੈ ਉਹ ਦੋਨਾਂ ਕੋਲ ਇੱਕੋ ਹੀ ਹੈ। ਭਰੋਸੇਯੋਗ ਸੀ, ਉਹਨੇ ਇੱਧਰ ਵੀ ਰਾਣੀ ਦੀ ਸੇਵਾ ਕਰਨੀ, ਛੋਟੀ ਦੀ ਵੀ ਅਤੇ ਵੱਡੀ ਦੀ ਵੀ। ਇੱਕ ਵਾਰੀ ਛੋਟੀ ਰਾਣੀ ਦੇ ਮਨ ਵਿੱਚ ਖਿਆਲ ਆਇਆ, ਵਿਦਵਾਨਾਂ ਦਾ ਬਚਨ ਤੁਸੀਂ ਬਹੁਤ ਵਾਰੀ ਪੜ੍ਹਦੇ ਹੋ, ਬੰਦਾ ਆਪਣੇ ਦੁੱਖ ਕਰਕੇ ਉਹਨਾਂ ਦੁਖੀ ਨਹੀਂ ਹੈ ਜਿੰਨਾ ਦੂਜੇ ਦੇ ਸੁੱਖ ਕਰਕੇ ਦੁਖੀ ਹੈ। ਇਹ ਸੁਖੀ ਕਿਉਂ ਹੈ? ਛੋਟੀ ਰਾਣੀ ਦੇ ਮਨ ਵਿੱਚ ਖਿਆਲ ਆਇਆ, ਮੈਂ ਪੁੱਛਾਂ ਵੱਡੀ ਰਾਣੀ ਖੁਸ਼ ਕਿਵੇਂ ਰਹਿੰਦੀ ਹੈ? ਮੈਂ ਉਹਦਾ ਘਰ ਖੋਲ੍ਹਿਆ, ਮੈਂ ਉਹਦੀਆਂ ਸੁੱਖ ਸਹੂਲਤਾਂ ਖੋਲ੍ਹੀਆਂ, ਉਹਦਾ ਪਤੀ ਖੋਲ੍ਹਿਆ, ਉਹਦਾ ਸੁੱਖ ਆਰਾਮ ਖੋਲ੍ਹਿਆ, ਪਰ ਮੇਰੇ ਤੋਂ ਵੱਲੋਂ ਫਿਰ ਸੁਖੀ ਹੈ? ਮੇਰੇ ਤੋਂ ਵੱਲੋਂ ਫਿਰ ਖੁਸ਼ ਹੈ? ਛੋਟੀ ਰਾਣੀ ਨੇ ਗੋਲੀ ਨੂੰ ਇੱਕ ਗੱਲ ਕਹੀ ਵੀ ਤੂੰ ਉਹਨੂੰ ਪੁੱਛੀ ਵੀ ਤੂੰ ਖੁਸ਼ ਕਿਹੜੀ ਗੱਲੋਂ ਰਹਿਣੀ ਹੈ? ਛੋਟੀ ਰਾਣੀ ਨੇ ਪੁੱਛਿਆ ਅਤੇ ਉਹਨੇ ਦੱਸਿਆ ਵੀ ਮੇਰੇ ਕੋਲ ਮੇਰੇ ਪਤੀ ਦਾ ਦਿੱਤਾ ਹੋਇਆ ਇੱਕ 9 ਲੱਖ ਦਾ ਹਾਰ ਹੈ, ਉਹਨੇ ਕਿਸੇ ਵੇਲੇ ਵਿਆਹ ਸ਼ਾਦੀ ਵੇਲੇ ਮੈਨੂੰ ਖੁਸ਼ ਹੋ ਕੇ ਦਿੱਤਾ ਸੀ, ਉਹ ਮੇਰੇ ਪਤੀ ਦੀ ਖੁਸ਼ੀ ਹੈ। ਮੈਂ ਤਾਂ 9 ਲੱਖ ਹਾਰ ਵਿੱਚੋਂ ਹੀ ਦਰਸ਼ਨ ਕਰਕੇ ਆਪਣੇ ਪਤੀ ਦੇ ਖੁਸ਼ ਹੋ ਜਾਂਦੀ ਹੈ। ਰਾਜੇ ਨੂੰ ਬੜਾ ਪਸੰਦ ਸੀ ਇਹ। ਛੋਟੀ ਰਾਣੀ ਨੇ ਮਨ ਵਿੱਚ ਵਿਚਾਰ ਬਣੀ ਮੈਨੂੰ 9 ਲੱਖਾਂ ਹਾਰ ਲੈ ਲੈਣਾ ਚਾਹੀਦਾ। ਉਹਨੇ ਸੁਨੇਹਾ ਭੇਜਿਆ ਵੀ ਭਲੀਏ, ਇਹ ਤੇਰਾ ਹਾਰ 9 ਲੱਖ ਦਾ ਬਣਿਆ, ਪਤੀ ਤੇਰਾ ਤੇਰੇ ਕੋਲ ਆਉਂਦਾ ਕੋਈ ਨਹੀਂ, ਤੂੰ ਕਰਨਾ ਕੀ ਹੈ ਸ਼ਿੰਗਾਰ? ਤੂੰ ਕਿਹਨੂੰ ਪਾ ਕੇ ਦਿਖਾਉਣਾ? ਤੈਨੂੰ ਮੈਂ 9 ਲੱਖ ਰੁਪਈਆ ਹੀ ਭੇਜ ਦਿੰਦੀ, ਤੂੰ ਇਹ ਹਾਰ ਮੈਨੂੰ ਦੇ ਦੇ ਜਿਹੜਾ ਰਾਜੇ ਨੂੰ ਪਸੰਦ ਹੈ। ਉਹਨੇ ਆਖਰ ਸੁਨੇਹਾ ਭੇਜਿਆ, ਗੋਲੀ ਸੁਨੇਹਾ ਲੈ ਕੇ ਗਈ ਅਤੇ ਅੱਗਿਓਂ ਵੱਡੀ ਰਾਣੀ ਨੇ ਇੱਕ ਗੱਲ ਕਹੀ, ਕਹਿਣ ਲੱਗੀ ਪਿਆਰ ਕਦੇ ਪੈਸਿਆਂ ਬਦਲੇ ਨਹੀਂ ਮਿਲਿਆ ਕਰਦਾ। ਛੋਟੀ ਰਾਣੀ ਨੂੰ ਕਹਿ ਵੀ 9 ਲੱਖਾਂ ਹਾਰ ਮੈਂ ਤੈਨੂੰ ਦੇ ਦਿਆਂਗੀ, ਮੈਨੂੰ 9 ਲੱਖ ਦੇਣ ਦੀ ਲੋੜ ਨਹੀਂ। ਉਹਨੂੰ ਕਹਿ ਵੀ ਮੇਰੇ ਮਰਨ ਤੋਂ ਪਹਿਲਾਂ ਇੱਕ ਦਿਨ ਮੇਰਾ ਪਤੀ ਮੇਰੇ ਘਰ ਆ ਜਾਏ, ਇੱਕ ਦਿਨ ਮੇਰਾ ਪਤੀ ਦਿਨੇ ਮੇਰੇ ਘਰ ਆ ਜਾਏ, ਮੇਰੀ ਕੋਈ ਵਿਕਾਰੀ ਭਾਵਨਾ ਨਹੀਂ, ਰਾਣੀ ਵੀ ਨਾਲ ਆ ਜਾਏ, ਮੈਂ ਆਪਣੇ ਪਤੀ ਦੇ ਕੱਪੜੇ ਧੋਵਾਂਗੀ,
मैं अपने पति की सेवा करांगी, मैं उन्हें मन भाउंदा खाना बनावांगी, शाम नूं अपना पति लेके चली जाए ते मैं उन्हूं जांदी हुई 9 लख हार भी नाल दे दियांगी। पर मेरे पति का एक दिन मेरे लिए 9 लख हार तो कितने वध कीमती है, ते जे किते तू कर सकनी है ते 9 लख हार दे देंगी। राणी ने सोचा ते गल ही कोई वड्डी नहीं, मैं नाल जाना है, दिने पति ने रहना है ते शामी असी घर वापस परतौना, कोई वड्डी गल नहीं। उन्हें दिन निश्चित कर लिया, उठे पति चला गया, राजा चला गया, छोटी राणी भी नाल चले गई, कुछ एक जड़े अत दे सनेही ने वह भी चले गए। राणी ने राजे ने मन भाउंदा खाना बनाया, उन्हें मन भाउंदे कपड़े पहने, उन्हें मन पाउंदा घर नूं शिंगारिया, उन्हें मन पाउंदियां चीजां बनाईयां। सारी दिहाड़ी राजे कोल रही, राणी कट्ठे रहे। शाम दा वक्त आया, राणी उह छोटी कहण लगी भई मैनू 9 लख हार चाहीदा है। उन्हें उसे वेले 9 लख हार कढ के उहदे पैरां विच रख के इक बेनती कीती, कहण लगे भलीए मेरे पति दे इक दिन दी कीमत ना समझी, मेरे कोल है ही सी, जे मेरे कोल राज भाग भी हुंदा अज मैं तेरे चरणां विच ओह भी अर्पण कर दिंदी, ओह भी थोड़ा होना सी। मेरे पति दी इक दिन दी खुशी नहीं है, छोटी जी कीमत है, पर मेरे कोल है ही है, तू लै जा। राजे नूं पता लग्या विचों मामला की है, उन्हें आख्या इक दिन दी खुशी पिछे एड्डी वड्डी कीमत। उसे वेले शाम नूं राजा कहण लग्या भलीए तू 9 लख हार लै जा, तू अपने महलां विच जा, पर मैं नहीं जे जाना। राणी पुछन लगी क्यों, कहन लगे मैं ते उहदे कोल रहना जिहड़ी मैनू प्यार करदी है, जिहदे दिल विच मेरी थां है, जिहदे चित विच मेरी थां है। तैनू ते 9 लख हार नाल प्यार सी, तैनू मेरे नाल प्यार नहीं हो सकदा। और राणी खाली चले गई। यकीन करके जाणिओ मेरे गुरदेव आखदे ने, कहिंदे भलिया वेखी कितने शिंगार विच 9 लख हार विच ही ना उलझ जाई, भई मेरा पति मैनू मिल जाएगा। भलीए शिंगार करके अंदर प्यार भी रखना पैंदा, जे प्यार नहीं अंदर ते मालक दे दर तो सखणे रह जांगे। आओ कुछ शब्द दी विचार नाल जुड़न दी कोशिश करिए। मेरे सतगुरु जी रहमतां करदे ने, कहे प्रभ अवर अवर किश कीजै। एक एक पंक्ति नूं बड़े ध्यान नाल समझो जे, कहे प्रभ अवर, अवर दा अर्थ हुंदा होर, मेरा प्रभु ते कुछ होर कहिंदा है, पर रब नूं इवें मिलिया जा सकदा है, मालक ते कुछ होर कहिंदा है, पर असी की करदे अवर किश कीजै, असी होर दा होर ही कुछ करी जाने हैं। रब कहिंदा भी तू इवें नहीं मिल पाउणा, ये ढंग तरीका नहीं है मेरा। पाठ पढ़ियो अर वेद विचारियो, निबल भयंगम साधे पंच जना से संग ना छुटक्यो अधिक अहंग बुदबाले। प्यारे इन बिल मिलन ना जाई, गुरु ते कहिंदा नहीं प्यारिया इवें तू मिलाप नहीं हो सकना तेरा, ते तेरे मिलाप दे ढंग तरीका कोई होर है। कहे प्रभ अवर, अवर किछ कीजै, सब बाद शिंगार फोकट फुकटैया। बाद दा अर्थ हुंदा बिरथा, बेकार। उन्हें बाहरी तौर ते अपने आप नूं शिंगारिया होया, लोकां दीआं नज़रां विच लख धर्मी होवे, पर साहिब जी कहिंदे ने उह सारा फोकट है, बेकार है, मेरे मालक दे दर ते प्रमाण नहीं होना सिखा। जे गुरु कुछ होर कहिंदा है पर तू करदा कुछ होर है, अज मेरे कोल वक्त नहीं, मैं इतिहासक पन्ने भी तुहाडे नाल सांझे करने ने, अपने मना झात मार के देखो गुरु की कहिंदे ने ते मैं करदा की है। गुरु ते आखदा सी तैनू तीर्थां ते जाण दी लोड़ नहीं, की अज सिख तीर्थां ते नहीं भटकदा? गुरु ते आखदा सी तैनू मड़ियां मन्नण दी लोड़ नहीं, की सिख अज कबरां नूं नहीं पूजदा? गुरु ते आखदा सी तैनू शराबियां नाल वास्ता नहीं, पर की अज सिख धर्म विच ओह स्थान पैदा नहीं हो गए जिथे शराब ही प्रसाद बना के चढ़ाई जाती है? गुरु ते आखदा सी तैनू जठेरियां नूं मन्नण दी लोड़ नहीं, की अज थां थां ते जठेरियां दीआं थावां नहीं बणाईआं?
गुरु ते आखदा तेनू वर्त रखण दी लोड़ नहीं कि अज घर घर वर्त नहीं रखे जाते, गुरु ते आखदा तेनू रखड़ियां नाल संबंध नहीं कि अज असीं रखड़ियां नहीं बनते, की कुछ नहीं करते प्यार वालियो। जो गुरु जी कहिंदे ने असीं उहदे विच्चों एक भी गल नहीं करते, फिर चाहत रखने भी गुरु साडी झोली विच बरकतां पावे। और एक दुनियावी पिता भी जो उहदा पुत्तर आखां नहीं मनदा बेदखल कर देंदा है, इहने तां तैनू जीवन दिता, इहने अपने पुत वार के तैनू प्यार दिता, इहने सरबंस वार के तैनू अपना पुत बनाया, ओ इहने तां किन्ना कुछ वार के तैनू अपना बनाया सी। ओ गुरु पुछेगा नहीं तैनू मैं तैनू कहिंदा की सी ते तू जिंदगी भर की करदा रहा, तू ते मेरी एक भी गल नहीं सुनी। पुत्रा एक बेनती करा हाथ जोड़ के, कदे अपने मन विच हाथ मार के देखियो, मेरी मां बुलावे मैं आ जाना है, मेरा पिता बुलावे घड़ी कोल बैठ जाना है, मेरे भैन भरा बुलाउण ते मैं पहुंच जाना है। ओ गुरु क्या सिखा, ओ तू मां की आवाज भी सुनद, पिता की आवाज भी सुनद, भैन भरावां की आवाज भी सुनद, ओ कदे गुरु अमरदास जी की आवाज भी सुनिया कर। आवो सिख सतगुरु के प्यारे, हो गावो सची बाणी, बाणी ता गावो गुरु केरी, बाणिया सिर बाणी। तेरे भैन भरावां नूं तां कोई स्वार्थ होएगा, उन्हें अपना काम करवाना होएगा, गुरु ते तेनू कहना भी नहीं तू मेरा काम करके जाई, तू अपना ही जन्म सवार लै मेरे कोल आके, काम तू अपना ही करना है, पर तू कदे मेरे कोल आके जाई। तुसी सोच के देखो, आपां कदे कल्ले गुरु ग्रंथ साहिब नूं मिलण आए हैं, कदे किसे ने मां वांगू गलवकड़ी पाई है, कदे किसे ने प्यो वांगू गुरु ग्रंथ साहिब दे सामने खलो के कहा है, हम फूल बेगार दिन सुरात। सारिया कोलों खिमा मंग लैना है, कदे गुरु कोलों खिमा मंगी, वह मेरी खातर पुत वारन वाले आ, ਉਹ ਮੇਰੀ ਖਾਤਰ ਜੰਗਲਾਂ ਦੇ ਵਿੱਚ ਕੱਲਾ ਫਿਰਨ ਵਾਲਿਆ, ਉਹ ਮੇਰੀ ਖਾਤਰ ਮਾਛੀ ਬਾੜੇ ਦੇ ਜੰਗਲਾਂ ਦੇ ਵਿੱਚ ਅਨੇਕਾਂ ਦੁੱਖ ਚੱਲਣ ਵਾਲਿਆ, ਮੈਂ ਬੇਕਦਰਾ ਨਿਕਲ ਗਿਆ, ਉਹ ਤੇਰੀ ਕਦਰ ਨਹੀਂ ਪਾਈ, ਮੈਂ ਤੇਰੇ ਦਿੱਤੇ ਹੋਏ ਗੁਣਾਂ ਦੀ ਗੱਲ ਨਹੀਂ ਜਾਣ ਸਕਿਆ। ਆਪਣੇ ਮਨਾਂ ਝਾਤ ਮਾਰ ਕੇ ਦੇਖੋ, ਕਦੇ ਗੁਰੂ ਨੂੰ ਮਿਲਣ ਆਇਓ ਇਸ ਤਰ੍ਹਾਂ ਪਿਆਰ ਕਰਦੇ ਹਾਂ? ਨਹੀਂ, ਮੈਂ ਸਭ ਨੂੰ ਕਹਿ ਦਿੰਦਾ, ਭੈਣ ਭਰਾਵਾਂ ਨੂੰ ਸਕੇ ਸੰਬੰਧੀਆਂ ਜਿੱਥੇ ਵੀ ਮੇਰਾ ਵਾਸਤਾ ਹੋਵੇ, ਮੈਂ ਉਹਨੂੰ ਤਾਂ ਕਹਿ ਦਿੰਦਾ ਵੀ ਮੈਂ ਤੁਹਾਨੂੰ ਪਿਆਰ ਕਰਨਾ। ਕਦੇ ਗੁਰੂ ਦੇ ਸਨਮੁਖ ਹੋ ਕੇ ਖਲੋ ਕੇ ਦੇਖੀ, ਉਹ ਸੱਜਣਾ ਕਹਿ ਕੇ ਦੇਖੀ, ਗੁਰੂ ਮੈਂ ਤੈਨੂੰ ਪਿਆਰ ਕਰਨਾ, ਗੁਰੂ ਨੇ ਤੈਨੂੰ ਗਲਵਕੜੀਆਂ 'ਚ ਲੈ ਲੈਣਾ। ਉਹ ਤਾਂ ਬੇਦਾਵਾ ਦੇਣ ਵਾਲਿਆਂ ਨੂੰ ਗਲਵਕੜੀਆਂ 'ਚ ਲੈ ਲੈਂਦਾ, ਉਹ ਤਾਂ ਛੱਡ ਕੇ ਜਾਣ ਵਾਲਿਆਂ ਨੂੰ ਗਲਵਕੜੀਆਂ 'ਚ ਲੈ ਲੈਂਦਾ। ਜੇ ਤੂੰ ਸਾਹਮਣੇ ਖਲੋ ਕੇ ਇੱਕ ਦਿਨ ਕਹਿ ਦੇ, ਮੈਂ ਗੁਰੂ ਮੈਂ ਭੁੱਲਾਂ ਕਰਦਾ ਰਿਹਾ, ਤੂੰ ਮੈਨੂੰ ਬਖਸ਼ ਲਵੀਂ, ਗੁਰੂ ਤੈਨੂੰ ਗਲਵਕੜੀ 'ਚ ਲੈ ਲਏਗਾ। ਉਹ ਸਿੱਖਾ ਕਰੇ ਗੁਰੂ ਨਾਲ ਪਿਆਰ ਕਰਕੇ ਵੇਖ ਗੁਰੂ ਜੀ ਕੀ ਕਹਿੰਦੇ ਨੇ, ਤੇ ਅਸੀਂ ਕਰਦੇ ਕੀ ਹੈ। ਮੈਨੂੰ ਮਾਫ ਕਰਿਓ ਜੇ ਮੇਰੇ ਗੁਰਦੇਵ ਆਖਦੇ ਨੇ ਕਹਿੰਦੇ, ਭਲਿਆ ਤੈਨੂੰ ਬਾਹਰੋਂ ਤੌਰ 'ਤੇ ਜੇ ਤੇਰਾ ਜੀਵਨ ਇਹੋ ਜਿਹਾ ਸੀ, ਤੇ ਤੇਰੇ ਅੰਦਰ ਵੀ ਸੱਚ ਹੋਣਾ ਚਾਹੀਦਾ ਸੀ। ਦੇਖੋ ਕੁਝ ਇੱਕ ਉਹਨਾਂ ਸਿੱਖਾਂ ਦੀ ਤਸਵੀਰ ਵੀ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ। ਆ ਮਈ ਦਾ ਮਹੀਨਾ ਇੱਕ ਘੱਲੂਘਾਰੇ ਦਾ ਮਹੀਨਾ ਹੈ। ਇੱਕ ਹੱਥ ਜੋੜ ਕੇ ਅਰਜ਼ ਕਰਨਾ ਹੈ, ਆ ਤੁਸੀਂ ਇੱਥੇ ਹੀ ਦੇਖ ਲਓ, ਚਾਰੇ ਪਾਸੇ ਬੜੇ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ ਦੇਹਧਾਰੀਆਂ ਦੇ, ਪਰ ਉਹਨਾਂ ਨੂੰ ਕਦੇ ਹੱਥ ਜੋੜ ਕੇ ਪੁੱਛ ਕੇ ਦੇਖੋ ਵੀ ਭਲਿਆ ਤੂੰ ਆਪਣੇ ਡੇਰੇ 'ਤੇ ਕਦੇ ਘੱਲੂਘਾਰਾ ਮਨਾਇਆ? ਤੂੰ ਆਪਣੇ ਡੇਰੇ 'ਤੇ ਕਿਸੇ ਸਿੰਘਾਂ ਦੀਆਂ ਸ਼ਹਾਦਤਾਂ ਮਨਾਈਆਂ ਨੇ? ਤੂੰ ਕਦੀਆਂ ਬਰਸੀਆਂ ਮਨਾਈ ਜਾਂਦਾ? ਅਤੇ ਤੂੰ ਕਦੇ ਗੁਰੂ ਦੇ ਵਿਰਸੇ ਦੀ ਗੱਲ ਕੀਤੀ ਹੈ? ਕਦੇ ਪੁੱਛ ਕੇ ਦੇਖੋ ਤਾਂ, ਜਿਹੜੇ ਕਹਿੰਦੇ ਨੇ ਵੀ ਅਸੀਂ ਗੁਰੂ ਨਾਲ ਜੋੜਨੇ ਹਾਂ, ਕਿਸੇ ਵੀ ਦੇਹਧਾਰੀ ਦੇ ਡੇਰੇ 'ਤੇ ਕੀ ਆ ਘੱਲੂਘਾਰਾ ਮਨਾਇਆ ਜਾਂਦਾ? 16 ਸਾਲਾਂ ਵਿੱਚ, ਕੇਵਲ 16 ਸਾਲਾਂ 'ਚ ਸਿੱਖਾ ਤੇਰੀ ਸਿੱਖੀ ਕਿੰਨੇ ਖੂਨ ਨਾਲ ਨਹਾਤੀ ਸੀ, ਉਹਦਾ ਕਦੇ ਖਿਆਲ ਕਰਕੇ ਵੇਖੀ? ਮੈਂ ਸਮੇਂ ਨੂੰ ਫਿਰ ਬਚਾਵਾਂ, ਘੱਲੂਘਾਰਾ ਸ਼ਬਦ ਦਾ ਅਰਥ ਡਾਕਟਰ ਤਾਰਨ ਸਿੰਘ ਨੇ ਕੀਤਾ ਹੈ, ਡਾਕਟਰ ਰਤਨ ਸਿੰਘ ਜੱਗੀ ਨੇ ਅਰਥ ਕੀਤਾ ਹੈ,
ਘੱਲੂਘਾਰੇ ਦਾ ਅਰਥ ਹੁੰਦਾ ਸਰਬਨਾਸ਼ ਕਰਨਾ। ਸਾਡੀ ਕੌਮ ਦੇ ਵਿੱਚ ਤਿੰਨ ਘੱਲੂਘਾਰੇ ਵਰਤੇ ਨੇ, ਇੱਕ 1746 ਵਿੱਚ, ਇੱਕ 1762 ਵਿੱਚ, ਇੱਕ 1984 ਵਿੱਚ। ਕਦੇ ਵਕਤ ਮਿਲਿਆ ਫਿਰ ਉਹਨਾਂ ਦੀ ਸਾਂਝ ਪਾਵਾਂਗਾ। 1746 ਵਿੱਚ ਬਹੁਤ ਤਵੱਜੋ ਦੇ ਕੇ ਸਮਝੋ ਜੀ, ਅੱਜ ਮੈਂ ਬੇਨਤੀ ਕਰਾਂ, ਤੁਹਾਡੇ ਇਤਿਹਾਸ ਦੇ ਪੰਨੇ ਨੇ ਇਹ। 1716 ਵਿੱਚ ਤੁਹਾਡੇ ਇੱਥੇ ਦਿੱਲੀ ਦੇ ਵਿੱਚ, 1716 ਦੇ ਵਿੱਚ ਤੁਹਾਡੀ ਇੱਥੇ ਦਿੱਲੀ ਦੇ ਵਿੱਚ ਆ ਸਾਹਮਣੇ ਚੌਂਕ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਇੱਥੇ ਸ਼ਹੀਦ ਕੀਤੇ ਗਏ ਸਨ। ਅਤੇ ਇੱਥੇ ਯਾਦ ਰੱਖੋ ਜੇ 723 ਸਿੱਖ ਇਸੇ ਚੌਂਕ ਵਿੱਚ, ਇਸੇ ਚੌਂਕ ਵਿੱਚ 723 ਸਿੱਖ ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ ਸ਼ਹੀਦ ਕੀਤੇ ਗਏ ਨੇ 1716 ਵਿੱਚ। ਇੱਥੇ 726 ਸਿੱਖ ਸ਼ਹੀਦ ਹੋਏ ਹੋਏ ਨੇ ਸਾਹਮਣੇ ਚਾਂਦਨੀ ਚੌਂਕ ਦੇ, ਇਸ ਭਾਈ ਮਤੀ ਦਾਸ ਚੌਂਕ ਦੇ ਵਿੱਚ। ਪਰ ਉਹ ਵਿਚਾਰ ਕਰੇ ਫਿਰ ਸਹੀ, ਜਿਹੜੀ ਗੱਲ ਕਰਨ ਲੱਗਾ ਸਾਂ, ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਕੌਮ ਇੱਕ ਸਦੀ ਪੂਰੇ ਦੁੱਖਾਂ 'ਚ ਹੰਡਾਉਂਦੀ ਹੈ। 1726 ਦੇ ਵਿੱਚ ਤਾਰਾ ਸਿੰਘ ਵਾਲ ਦੀ ਸ਼ਹਾਦਤ ਹੁੰਦੀ ਹੈ, 1734 ਦੇ ਵਿੱਚ ਭਾਈ ਮਨੀ ਸਿੰਘ ਦੀ ਸ਼ਹਾਦਤ ਹੁੰਦੀ ਹੈ, 1739 ਵਿੱਚ ਨਾਦਰ ਸ਼ਾਹ ਆਉਂਦਾ ਹੈ, ਤੁਹਾਡਾ ਦਿੱਲੀ ਦਾ ਲਾਲ ਕਿਲ੍ਹਾ ਲੁੱਟਦਾ ਹੈ, 1740-39 ਦੇ ਵਿੱਚ ਹੀ ਬੋਤਾ ਸਿੰਘ ਅਤੇ ਗਰਜਾ ਸਿੰਘ ਦੀ ਸ਼ਹਾਦਤ ਹੁੰਦੀ ਹੈ, 1740 ਵਿੱਚ ਮੱਸੇ ਰੰਗੜ ਦਾ ਸਿਰ ਵੱਢਿਆ ਜਾਂਦਾ ਹੈ, 1745 ਵਿੱਚ ਭਾਈ ਤਾਰੂ ਸਿੰਘ ਸ਼ਹੀਦ ਕੀਤਾ ਜਾਂਦਾ ਖੋਪਰੀ ਲਾ ਕੇ, 1745 ਵਿੱਚ ਹੀ ਯਾਦ ਰੱਖੋ ਜੇ ਭਾਈ ਸ਼ਾਹਬਾਜ਼ ਸਿੰਘ ਅਤੇ ਸੁਬੇਗ ਸਿੰਘ ਨੂੰ ਚਰਖੜੀਆਂ 'ਤੇ ਚਲਾਇਆ ਜਾਂਦਾ। ਮੈਂ ਇੱਕ ਨਿੱਕੀ ਗੱਲ ਕਹਿ ਕੇ ਵਾਪਸ ਆ ਜਾ, ਉਹ ਗੁਰੂ ਕਿਹਾ ਸਿੱਖਾਂ ਤੂੰ ਕਿੱਡਾ ਕਰਜ਼ਦਾਰ ਹੈ, ਲੋਕਾਂ ਨੇ ਚਰਖਾ ਆਜ਼ਾਦੀ ਦਾ ਚਿੰਨ੍ਹ ਬਣਾ ਦਿੱਤਾ। ਉਹ ਜੇ ਕਿਤੇ ਇਤਿਹਾਸ ਪੜ੍ਹ ਕੇ ਤੂੰ ਸੁਣਾਇਆ ਹੁੰਦਾ, ਫਿਰ ਲੋਕਾਂ ਨੇ ਚਰਖਾ ਆਜ਼ਾਦੀ ਦਾ ਚਿੰਨ੍ਹ ਨਹੀਂ ਸੀ ਬਣਾਉਣਾ, ਲੋਕਾਂ ਨੇ ਚਰਖੜੀ ਨੂੰ ਚਿੰਨ੍ਹ ਬਣਾਉਣਾ ਸੀ, ਕਿਉਂਕਿ ਉਹਨੂੰ ਪਤਾ ਹੋਣਾ ਚਾਹੀਦਾ ਸੀ ਆਜ਼ਾਦੀ ਉਦੋਂ ਮਿਲੀ ਜਦੋਂ ਸਿੱਖ ਚਰਖੜੀਆਂ 'ਤੇ ਝੂਲੇ ਨੇ। ਚਰਖਿਆਂ ਨਾਲ ਆਜ਼ਾਦੀ ਨਹੀਂ ਮਿਲੀ, ਚਰਖੜੀਆਂ ਨਾਲ ਆਜ਼ਾਦੀ ਮਿਲੀ ਹੈ। ਚਰਖੇ ਚਲਾਉਣੇ ਤਾਂ ਬੜੇ ਸੌਖੇ ਨੇ, ਕੇਵਲ ਸੂਤ ਦਾ ਵੱਟ ਕੇ ਪਾਉਣਾ ਪੈਂਦੀ ਮਾਲ। ਉਹ ਕਦੇ ਚਰਖੜੀ 'ਤੇ ਵੇਖੀ ਜਿਹਦੇ ਉੱਤੇ ਸਿੱਖਾਂ ਨੇ ਅੰਦਰਾਂ ਦੇ ਵੱਟ ਵੱਟ ਕੇ ਮਾਲਾਂ ਪਾਈਆਂ ਹੋਈਆਂ ਨੇ, ਉਹਨੂੰ ਚਰਖੜੀਆਂ ਨੂੰ ਕਦੇ ਇਤਿਹਾਸ ਨੂੰ ਪੜ੍ਹ ਕੇ ਵੇਖੀ? ਪਰ ਉਹ ਵਿਚਾਰ ਮੈਂ ਫਿਰ ਸਮਾਂ ਬਚਾਵਾਂ। 1745 ਵਿੱਚ ਸ਼ਾਹਬਾਜ਼ ਸਿੰਘ, ਸੁਬੇਗ ਸਿੰਘ ਵਰਗਿਆਂ ਨੂੰ ਸ਼ਹੀਦ ਕੀਤਾ ਗਿਆ, ਅਤੇ 1746 ਦਾ ਜ਼ਿਕਰ ਦੱਸ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਇੱਕ ਪੱਖ ਮੈਂ ਛੋਟਾ ਜਿਹਾ ਹੋਰ ਲੈ ਲਾਂ। ਲਾਹੌਰ ਦੇ ਵਿੱਚ ਸਭ ਤੋਂ ਪਹਿਲਾਂ ਅਬਦੁਲ ਸਮਦ ਖਾਨ, ਇਹ ਪਰਿਵਾਰ ਨੇ ਬੜਾ ਲਹੂ ਪੀਤਾ ਸਿੱਖੀ ਦਾ, ਅਬਦੁਲ ਸਮਦ ਖਾਂ, ਉਹਦਾ ਪੁੱਤਰ ਹੋਇਆ ਜ਼ਕਰੀਆ ਖਾਂ, ਉਹਦਾ ਪੁੱਤਰ ਹੋਇਆ ਯਹੀਆ ਖਾਂ। ਜ਼ਕਰੀਆ ਖਾਨ ਨੇ 20 ਸਾਲ ਸਿੱਖਾਂ ਨਾਲ ਸਿਰਾਂ ਦੀ ਹੋਲੀ ਖੇਡੀ। ਉਹ 1745 ਵਿੱਚ ਭਾਈ ਤਾਰੂ ਸਿੰਘ ਦੀ ਸ਼ਹਾਦਤ ਨਾਲ ਇਹ ਦੁਨੀਆ ਤੋਂ ਚਲਾਣਾ ਕਰ ਜਾਂਦਾ। ਉਹਦਾ ਅੱਗੇ ਪੁੱਤਰ ਜਈਆ ਖਾਂ 1746 ਵਿੱਚ ਲਾਹੌਰ ਦਾ ਹਾਕਮ ਬਣਦਾ। ਮੈਂ ਬੇਨਤੀ ਕਰਾਂ, ਤੁਸੀਂ ਇਤਿਹਾਸ ਨੂੰ ਪਕੜ ਵਿੱਚ ਰੱਖਿਓ ਜੇ ਅੱਜ ਉਹ ਦਿਨ ਹੈ ਜਦੋਂ 1746 ਵਿੱਚ ਜਈਆ ਖਾਂ ਤਖ਼ਤ 'ਤੇ ਬੈਠਾ ਲਾਹੌਰ ਦੇ ਵਿੱਚ, ਇਹ ਸੂਬੇਦਾਰ ਬਣਿਆ, ਤਾਂ ਇਹਨੇ ਐਲਾਨ ਕੀਤਾ ਵੀ ਮੇਰਾ ਪਿਓ ਵੀ ਸਿੱਖਾਂ ਨੂੰ ਮੁਕਾਉਂਦਿਆਂ ਖਤਮ ਹੋ ਗਿਆ। ਅਤੇ ਫਿਰ ਵੀ ਹਰਿਮੰਦਰ ਸਾਹਿਬ ਜਾ ਕੇ ਮੱਸੇ ਰੰਗੜ ਦਾ ਸਿਰ ਵੱਢ ਲੈਂਦੇ ਨੇ, ਫਿਰ ਵੀ ਬੋਤਾ ਸਿੰਘ ਅਤੇ ਗਰਜਾ ਸਿੰਘ ਸਿੱਖ ਰਾਜ ਪੈਦਾ ਕਰ ਦਿੰਦੇ ਨੇ, ਅਤੇ ਮੈਂ ਇਹਨਾਂ ਨੂੰ ਬਿਲਕੁਲ ਖਤਮ ਕਰ ਦਿਆਂਗਾ। ਯਹੀਆ ਖਾਨ ਨੇ ਇੱਕ ਐਲਾਨ ਕੀਤਾ, ਉਸ ਵੇਲੇ ਕਲਾਨੌਰ ਗੁਰਦਾਸਪੁਰ ਦੇ ਰਹਿਣ ਵਾਲੇ, ਕਲਾਨੌਰ ਦਾ ਹੀ ਰਹਿਣ ਵਾਲਾ ਚੰਦੂ ਸੀ, ਕਲਾਨੌਰ ਦਾ ਹੀ ਰਹਿਣ ਵਾਲਾ ਕਾਨਾ ਭਗਤ ਸੀ, ਕਲਾਨੌਰ ਦੇ ਹੀ ਰਹਿਣ ਵਾਲੇ ਲਖਪਤ ਰਾਏ ਅਤੇ ਜਸਪਤ ਰਾਏ ਨੇ। ਖਿਆਲ ਰੱਖਿਓ ਦਿਮਾਗ ਵਿੱਚ ਆਪਣੇ, ਜਿੱਥੇ ਤੁਹਾਨੂੰ ਨਾ ਸਮਝ ਲੱਗੇ ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਖੜ੍ਹੇ ਹੋ ਕੇ ਪੁੱਛ ਲਿਓ। ਭਾਵੇਂ ਲਖਪਤ ਰਾਏ ਅਤੇ ਜਸਪਤ ਰਾਏ ਦੋਵੇਂ ਸਕੇ ਭਰਾ ਨੇ, ਯਹੀਆ ਖਾਨ ਨੇ ਲਖਪਤ ਰਾਏ ਨੂੰ ਆਗਿਆ ਦਿੱਤੀ ਵੀ ਜਿਵੇਂ ਤੇਰਾ ਜੀ ਕਰਦਾ ਸਿੱਖਾਂ ਨੂੰ ਮਾਰ, ਤੇਰੇ 'ਤੇ ਕੋਈ ਕੇਸ ਨਹੀਂ ਹੋਏਗਾ। ਸਿੱਖਣ ਖੂਨ ਮਾਫ ਹਮ ਕੀਨੇ, ਜਿੱਤ ਲੱਭੇ ਤਿੱਤ ਮਾਰੋ ਚੀਨੇ।
रतन सिंह भंगू का जिक्र है, जिथे भी तेन सिख मिले तू वढ़ के कतल करके आ जाई तो मैनू कोई इतराज नहीं होगा, तेन छुट्टी होगी, तेरे खून माफ किए जाएंगे। उन्होंने दिनों में करीब 1000 सिख जेड़े घर च रोजी रोटी कमा के अपना जीवन गुजारा करते सन, इस पापी लखपत राय ने 1000 सिख पकड़ के कारोबारी लाहौर के नखास चौंक ज जिहदा अज बदलिया होया ना शहीद भाई मनी सिंह चौक है उत्थे ले जाके शहीद कर दिते। सिख बेचारे घर छड़ के जंगलों नूं चले गए। रतन सिंह भंगू का एक बोल मैनू फिर चेते आ गया, वो कह के मैं गल करनी चाहना, वो सिखा अज ते तू घर च सुख आराम नाल सिखी कमा रहे हैं, पर वेख करते तज कर बन लुक है, घर छड़ के सिख जंगलों च लुक जाते ने, करते तज कर बन लुक है, बन तज नीर लुकाहे, फिर जंगलों नूं अग ला दिती जांदी सी, सिख जंगलों विचों जाके पानिया च छाला मार दिंदे सन, करते तज कर बन लुकै, बन तज नीर लुकाहे, नीर लुकै सिंह ना बचै कहो कहो कत जाहे। कह लगे पानी विचों पापी वो चुप्पी मार के जदों कोई सिख साह लैण वास्ते उत्ते सिर कढ़दा सी ना, ये गोलियां मार के पानी च भी भुन दिंदे सन। दस बेचारा सिख हुण कित्थे जाए, आ दुख साड़ी कौम ने हंडाया होया है। अज तुसी भुली फिरदे हो, देहधारियां दे मगर लगी फिरदे हो, सिखी इन्हां सिखां ने बचा के रखी होई है। जिहड़ी गल कहण लगा सा, 1746 विच मई महीने लखपत राय इहदा भरा जसपत राय इहने कतल करवाए ते सिख बेचारे घर छड़ के जंगलों नूं चले गए। उन्हां दिनां विच सिख अहमदाबाद वाले पासे नूं जांदिआं होइआं, गुरु नानक साहब के पावन स्थानां वल नूं जांदिआं होइआं, ओह राह विच इक नगर आउंदा बद्दो की गुसाई, इत्थे रुके। इह जिहड़ा स्थान है, याद रखो जे कल नूं बणदा शंभ है जिहड़ा, इह गुरदासपुर ते श्री हरगोबिंदपुरे दे विचकार है, उहदे लागे बने। बद्दो की गुसाई च सिख रुके, लंगर प्रशादा पानी तैयार करन लगे ने। उदों किसे ने जसपत राय नूं जाके दस्या भई सजना सिखां दा इक टोला उत्थे लंगर तैयार कर रहा है, ते उत्थे बैठे ने जसपत राय, लखपत राय दा भरा छोटा, ते उह फौज लैके आ गया। उन्हें आके सिखां नूं कहा भी तुहानूं इह थां छड्ड के जाना चाहीदा है। उन्हें उस वेले सिखा मिहनत की, कह लगे सजना असी लड़ना नहीं चाहते, साड़ी तमन्ना कोई लड़न की नहीं है, तो इसलिए असी चले जाना, असी किसी दे थावां ते कब्जा नहीं करना, लंगर बना रहे हैं, अद्धी कच्ची दाल है, तो यह प्रशादा पानी पूरा बन जाए, छक के असी चले जाना है, असी इत्थे नहीं रहिंदे, तेरे नाल वादा रहा। जसपत राय ने जिद की, जिहड़े उहदे नाल बंदे आए सन वह अगे लड़न लग पे, तो उस वेले एक गुरु का सिख भाई निबाहू सिंह, यह रंगरेटा सिख है, अज पंजाब की धरती से कई डेरे ऐसे बन गए ने जिन्हां डेरिया च इन्हां नीवियां जातों वालों अखौती नीवियां जातों वालों जान नहीं दिता जाता, वो इन्हां दीआं कुर्बानियां दे कोई सिखा। भाई निबाहू सिंह उस वेले उन्हें हाथी की पूछ पकड़ी जल्दी ना उत्ते चढ़ गया, जसपत राय का सिर वढ लिया, सिर वढ के उन्होंने उस वेले राम गुसाई एक इहदा उस वेले उस्ताद सी, उन्हें इहदा सिर 500 रुपए च खरीदिया, गल वक्री मैं उधरले पासे ना लैके जावां। जसपत राय का सिर वढ़िया, लखपत राय के अंदर अग लागी, अग लगी तो उन्हें लाहौर में यहीया खां के पैरों च अपनी पग भगा के मारी। उदों हिंदू वीर पग बनते सन, याद रखे जे, उन्हें अपनी पग भगा के मारी, कह लग्या उन्ना चिर मैं पग सिर ते नहीं रखनी जिन्ना चिर मैं सिखां दा खुरा खोज नहीं मिटा लैंदा। यहीया खां ते इहो चाहुंदा सी, उन्हें बहुत सारी फौज ते पैसा लेके भेज दिता, सजना जिस कीमत ते भी सिख खत्म होंदे ने तू खत्म कर दे, वह बेअंत तकड़ाई करन लगा। ते आखिरकार उन्हां समयां च पैदा होया, जे कोई गुड़ शब्द कहिंदा सी
ਉਹ ਗੁੜ ਕਹਿਣ ਵਾਲੇ ਦਾ ਵੀ ਪੇਟ ਪਾੜ ਦਿੰਦੇ ਸਨ। ਤੂੰ ਗੁੜ ਸ਼ਬਦ ਨਹੀਂ ਕਹਿ ਸਕਦਾ ਕਿਉਂਕਿ ਗੁੜ ਕਹਿਣ ਤੇ ਗੁਰੂ ਚੇਤੇ ਆਉਂਦਾ ਹੈ, ਗੁੜ ਨਹੀਂ ਕਹਿਣਾ ਤੂੰ ਭੇਲੀ ਕਹਿਣੀ ਹੈ। ਉਦੋਂ ਗ੍ਰੰਥ ਨਹੀਂ ਸੀ ਕਹਿਣ ਦਿੱਤਾ ਜਾਂਦਾ, ਲਖਪਤ ਰਾਏ ਨੇ ਇਹਨਾਂ ਸ਼ਬਦਾਂ 'ਤੇ ਪਾਬੰਦੀ ਲਾ ਦਿੱਤੀ ਸੀ। ਤੂੰ ਇਹ ਗ੍ਰੰਥ ਨਹੀਂ ਕਹਿ ਸਕਦਾ, ਤੈਨੂੰ ਪੋਥੀ ਕਹਿਣਾ ਪਵੇਗਾ। ਹਾਲਾਂਕਿ ਉਹਨੂੰ ਕਮਲੇ ਨੂੰ ਪਤਾ ਨਹੀਂ ਵੀ ਪੋਥੀ ਪਰਮੇਸ਼ਰ ਕਾ ਥਾਨ ਗੁਰੂ ਗ੍ਰੰਥ ਸਾਹਿਬ ਲਈ ਪਹਿਲਾਂ ਸ਼ਬਦ ਆ ਚੁੱਕਾ ਹੋਇਆ। ਉਹਨਾਂ ਦਿਨਾਂ ਵਿੱਚ ਇੰਨੇ ਕਹਿਰ ਦੇ ਵਿੱਚ ਸਿੱਖ ਜਿਹੜੇ ਸਨ ਕਾਨੂੰ ਵਾਣ ਦੇ ਸ਼ੰਭ ਵਿੱਚ ਲੁਕੇ ਹੋਏ ਸਨ। ਪਤਾ ਸਿੱਖਾਂ ਨੂੰ ਵੀ ਸੀ ਵੀ ਜਸਪਤ ਰਾਏ ਦਾ ਸਿਰ ਵੱਢਿਆ ਅਤੇ ਲਖਪਤ ਰਾਏ ਤਾਂ ਕਲਪੇਗਾ। ਉਹ ਬਹੁਤ ਸਾਰੀ ਫੌਜ ਲੈ ਕੇ ਉਹਨੇ ਕਾਨੂੰ ਵਾਣ ਦੇ ਜੰਗਲ ਨੂੰ ਆ ਕੇ ਚਾਰੇ ਪਾਸਿਆਂ ਤੋਂ ਘੇਰ ਲਿਆ। ਜਦੋਂ ਘੇਰਿਆ ਇੱਥੇ ਲੜਾਈ ਹੋਈ। ਲੜਾਈ ਦੇ ਦਰਮਿਆਨ ਇਹਦਾ ਜਈਆ ਖਾਨ ਦਾ ਆਪਣਾ ਪੁੱਤ ਹਰਭਜ, ਇਹ ਉਸ ਲਖਪਤ ਰਾਏ ਦਾ ਆਪਣਾ ਪੁੱਤਰ ਹਰਭਜ, ਇਹ ਵੀ ਉੱਥੇ ਮਾਰਿਆ ਗਿਆ। ਅਤੇ ਉਸ ਵੇਲੇ ਇਹਨਾਂ ਨੇ ਜਿੰਨੇ ਵੀ ਜ਼ੋਰ ਲਾਏ, ਜਈਆ ਖਾਨ ਦਾ ਪੁੱਤ ਵੀ ਮਾਰਿਆ ਗਿਆ, ਮੈਂ ਗੱਲ ਲੰਮੀ ਨਾ ਕਰਾਂ, ਇਹਨਾਂ ਦੇ ਅੰਦਰ ਅੱਗ ਲੱਗ ਗਈ। ਸਿੱਖ ਜੰਗਲ ਵਿੱਚ ਨੇ ਕਾਨੂੰ ਬਾਣ ਦੇ ਸ਼ੰਭ ਵਿੱਚ ਨੇ। ਇਹਨਾਂ ਨੇ ਜੰਗਲ ਨੂੰ ਕਟਵਾਉਣਾ ਸ਼ੁਰੂ ਕਰ ਦਿੱਤਾ, ਪਰ ਇੰਨਾ ਕਿੰਨਾ ਕੁ ਕੱਟਿਆ ਜਾਏ। ਸਿੱਖ ਵਿੱਚ ਬੈਠੇ ਆਪਣੇ ਦਿਨ ਗੁਜ਼ਾਰਾ ਕਰ ਰਹੇ ਨੇ, ਇਹਨੇ ਪਾਪੀ ਨੇ ਜੰਗਲ ਨੂੰ ਚਾਰੇ ਪਾਸਿਆਂ ਤੋਂ ਅੱਗ ਲਾ ਦਿੱਤੀ। 10,000 ਸਿੱਖ ਆਪਣੇ ਬੱਚਿਆਂ, ਆਪਣੇ ਬਜ਼ੁਰਗਾਂ, ਆਪਣੇ ਨਿੱਕਿਆਂ ਨਿੱਕਿਆਂ ਬੱਚਿਆਂ ਨੂੰ ਨਾਲ ਲੈ ਕੇ ਜੰਗਲ ਵਿੱਚ ਬੈਠਾ ਸੀ। 10,000 ਸਿੱਖ ਬੈਠਾ ਕਰੀਬ, ਉੱਥੇ ਚਾਰੇ ਪਾਸਿਆਂ ਤੋਂ ਅੱਗ ਲਾ ਦਿੱਤੀ। ਜਦੋਂ ਅੱਗ ਲੱਗੀ ਤੇ ਕਿਤੇ ਨਾ ਭੱਜ ਕੇ ਜਾਣਾ ਸੀ। ਜਿਹੜਾ ਸਿੱਖ ਭੱਜ ਕੇ ਬਾਹਰ ਨਿਕਲਦਾ ਉਹਨੂੰ ਤੋਪ ਦੇ ਗੋਲਿਆਂ ਨਾਲ, ਗੋਲੀਆਂ ਨਾਲ ਉਡਾ ਦਿੱਤਾ ਜਾਂਦਾ। ਸਿੱਖ ਇਕੱਠੇ ਹੋ ਕੇ ਨਿਕਲੇ ਤੇ ਉਹ ਇਕੱਠੇ ਹੋ ਕੇ ਜਦੋਂ ਨਿਕਲੇ ਤੇ ਇਧਰਲੇ ਪਾਸੇ ਰਾਵੀ ਵਾਲੇ ਪਾਸੇ ਨੂੰ ਗਏ। ਰਾਵੀ ਦੇ ਕੋਲ ਵੀ ਬੜੀ ਦੂਰ ਤੱਕ ਰੇਤਾ ਸੀ। ਸਿੱਖਾਂ ਦੇਖ ਕੇ ਇਸ ਦਰਦ ਨੂੰ ਪਛਾਣ ਕੇ ਜਦੋਂ ਨੰਗੇ ਪੈਰੀ ਸਿੱਖ ਭੱਜੇ ਤੇ ਉਦੋਂ ਉਹਨਾਂ ਦੇ ਪੈਰਾਂ ਵਿੱਚ ਗਰਮ ਰੇਤ ਕਰਕੇ ਛਾਲੇ ਪੈਣ ਲੱਗ ਪਏ, ਤੁਰਨਾ ਔਖਾ ਹੋ ਗਿਆ। ਇੱਕ ਦੂਜੇ ਸਿੱਖ ਨੇ ਆਪਣੇ ਚੋਲੇ ਦਾ ਪੱਲਾ ਪਾੜ ਕੇ ਉਹਦੇ ਸਿੱਖ ਦੇ ਪੈਰਾਂ 'ਤੇ ਬੰਨਿਆ। ਉਹ ਵੀਰਾ, ਤੂੰ ਕੌਮ ਦੀ ਖਾਤਰ ਭੱਜਿਆ ਫਿਰਦਾ, ਤੇਰੇ ਪੈਰ ਸੜ ਰਹੇ ਨੇ। ਰਾਵੀ ਨੇ ਉਸ ਰੇਤੇ ਦੇ ਵਿੱਚ ਸਿੱਖਾਂ ਨੇ ਆਪਣੇ ਚੋਲਿਆਂ ਦੇ ਕੱਪੜੇ ਪਾੜ ਕੇ ਪੈਰਾਂ ਦੇ ਉੱਤੇ ਬੰਨ ਕੇ ਅਤੇ ਉਹ ਦੇਤਲੀ ਜ਼ਮੀਨ ਨੂੰ ਪਾਰ ਕੀਤਾ ਸੀ। 1746 ਦੇ ਵਿੱਚ ਮਈ ਦੇ ਵਿੱਚ ਇੱਕੋ ਦਿਨ ਵਿੱਚ ਸਾਡੀ ਕੌਮ ਦਾ ਕਰੀਬ 7,000 ਤੋਂ ਲੈ ਕੇ 10,000 ਸਿੱਖ ਸ਼ਹੀਦ ਹੋਇਆ ਸੀ, ਜਿਹਨੂੰ ਅਸੀਂ ਛੋਟੇ ਘੱਲੂਘਾਰੇ ਦੇ ਨਾਂ ਨਾਲ ਯਾਦ ਕਰਦੇ ਹਾਂ। ਇਹ ਕਾਨੂੰ ਬਾਣ ਦੇ ਸ਼ੰਭ ਵਿੱਚ ਵਰਤਿਆ ਸੀ। ਹੇਮਕੁੰਡ ਸਾਹਿਬ ਜਾਣ ਵਾਲੇ ਹੋ, ਕਦੇ ਕਾਨੂੰ ਬਾਣ ਦੇ ਸ਼ੰਭ ਕੋਲ ਵੀ ਜਾ ਕੇ ਆਇਓ। ਇੱਥੇ ਛੋਟਾ ਘੱਲੂਘਾਰਾ ਵਰਤਿਆ ਸੀ ਤੁਹਾਨੂੰ, ਉੱਥੇ ਅੱਜ ਵੀ ਸਿੱਖਾਂ ਦੇ ਜੈਕਾਰੇ, ਅੱਜ ਵੀ ਉਹਨਾਂ ਬੱਚਿਆਂ ਦੇ ਜੈਕਾਰੇ, ਅੱਜ ਵੀ ਉਹਨਾਂ ਮਾਵਾਂ ਦੇ ਜੈਕਾਰੇ ਸੁਣਨਗੇ ਤੈਨੂੰ, ਅੱਜ ਵੀ ਉਹਨਾਂ ਸ਼ਹੀਦਾਂ ਦੀਆਂ ਭਾਵਨਾਵਾਂ ਉੱਥੇ ਜਿਉਂਦੀਆਂ ਨਜ਼ਰ ਆਉਣਗੀਆਂ। ਇਹ 1746 ਦਾ ਛੋਟਾ ਘੱਲੂਘਾਰਾ ਹੈ। ਸਿਰਫ 16 ਸਾਲਾਂ ਬਾਅਦ 1762 ਵਿੱਚ ਵੱਡਾ ਘੱਲੂਘਾਰਾ ਵਰਤਿਆ ਸੀ। ਅੱਜ ਉਹਦਾ ਵਕਤ ਨਹੀਂ, ਆਪਾਂ ਉਹ ਗੱਲ ਨਹੀਂ ਕਰਨੀ, ਅਤੇ ਮੈਂ ਬੇਨਤੀ ਇੰਨੀ ਕਰਨਾ ਚਾਹੁੰਦਾ ਸਾਂ, ਗੁਰੂ ਪਿਆਰ ਵਾਲਿਓ, ਜਿਨ੍ਹਾਂ ਨੇ ਸਿੱਖੀ ਪਿਆਰ ਨਾਲ ਸੰਭਾਲ ਕੇ ਐਡੇ ਕਿਰਦਾਰ ਦੇ ਨਾਲ ਐਡੀ ਮਹਿੰਗੀ ਸਿੱਖੀ ਕਮਾ ਕੇ ਸਾਡੇ ਤੱਕ ਪਹੁੰਚਾਈ ਹੈ, ਅੱਜ ਉਹਨੂੰ ਬਰਬਾਦ ਨਾ ਕਰੋ। ਸਿੱਖਾ, ਰੇਤ ਦੇ ਵਿੱਚ ਭੁੱਜੀ ਹੋਈ ਸਿੱਖੀ ਤੇਰੇ ਤੱਕ ਪਹੁੰਚਾਈ ਹੈ। ਉਹਨਾਂ ਅਤਿਅੰਤ ਮੁਸ਼ਕਲਾਂ ਤਕਲੀਫਾਂ ਝੱਲ ਕੇ ਆਪਣੇ ਪੁੱਤਰਾਂ ਨੂੰ ਅੱਗ ਵਿੱਚ ਸਾੜ ਕੇ, ਆਪਣੀਆਂ ਧੀਆਂ ਨੂੰ ਅੱਗ ਵਿੱਚ ਸਾੜ ਕੇ, ਭੁੱਖੇ ਰਹਿ ਕੇ ਉਹਨਾਂ ਨੇ ਖੋਪੜੀਆਂ ਲਵਾ ਕੇ, ਉਹਨਾਂ ਨੇ ਬੰਦ ਕਟਵਾ ਕੇ ਸਿੱਖੀ ਤੇਰੇ ਤੱਕ ਪਹੁੰਚਾਈ ਹੈ। ਸਿੱਖਾ, ਅੱਜ ਸਿੱਖੀ ਦੀ ਕਦਰ ਕੀਮਤ ਨੂੰ ਜਾਣ, ਅੱਜ ਉਹਦੀ ਕਦਰ ਕੀਮਤ ਨੂੰ ਪਛਾਣ। ਜੇ ਬਾਹਰੀ ਸ਼ਿੰਗਾਰ ਕਰਨੇ ਹੈ ਨਾ, ਤੇ ਅੰਦਰ ਵੀ ਗੁਰੂ ਦਾ ਪਿਆਰ ਰੱਖੀਏ। ਗੁਰੂ ਜੀ ਕੀ ਕਹਿੰਦੇ ਨੇ, ਪਰ ਆਪਾਂ ਜ਼ਿੰਦਗੀ 'ਚ ਕੀ ਕਮਾਉਂਦੇ ਹੈ। ਸਾਹਿਬ ਕਹਿੰਦੇ ਵੀ ਇਵੇਂ ਮਾਲਕ ਦੇ ਘਰ ਤੋਂ ਕਬੂਲ ਨਹੀਂ ਪੈਣਾ। ਪੰਗਤੀ ਮੈਂ ਇੱਕ ਵਾਰੀ ਫਿਰ ਦੁਹਰਾਉਣ ਲੱਗਾ, ਕਹੇ ਪ੍ਰਭ ਅਵਰ ਕਿਸ ਕੀਜੈ, ਸਭ ਬਾਦ ਸ਼ਿੰਗਾਰ ਫੋਕਟ ਫੁਕਟਈਆ,
ਇਹ ਸਾਰਾ ਸ਼ਿੰਗਾਰ ਬੇਕਾਰ ਬਿਰਥਾ ਹੈ ਸਿੱਖਾ, ਜੇ ਤੇਰੇ ਅੰਦਰ ਉਹ ਭਾਵਨਾ ਤੇ ਕਿਰਦਾਰ ਗੁਰੂ ਵਾਲਾ ਨਹੀਂ ਹੈ। ਕੀਓ ਸ਼ਿੰਗਾਰ ਮਿਲਣ ਕੈ ਤਾਈ ਪ੍ਰਭ ਲੀਓ ਸੁਹਾਗਨ, ਥੂਕ ਮੁਖ ਪਈਆ। ਸਾਹਿਬ ਜੀ ਕਹਿੰਦੇ ਕੀਓ ਸ਼ਿੰਗਾਰ ਮਿਲਣ ਕੈ ਤਾਈ, ਧਰਮ ਦੀ ਵਰਦੀ ਤੇ ਇਸ ਲਈ ਪਾਈ ਜਾਂਦੀ ਮੈਂ ਰੱਬ ਨੂੰ ਮਿਲ ਲਵਾਂ। ਕੀਓ ਸ਼ਿੰਗਾਰ ਮਿਲਣ ਕੈ ਤਾਈ, ਸ਼ਿੰਗਾਰ ਤੇ ਇਸ ਲਈ ਕੀਤਾ ਵੀ ਮੈਂ ਮਾਲਕ ਨੂੰ ਮਿਲ ਲਵਾਂ, ਪਰਮੇਸ਼ਰ ਨੂੰ ਮਿਲ ਲਵਾਂ। ਹੋਇਆ ਕੀ, ਮੈਂ ਖਾਲੀ ਦਾ ਖਾਲੀ ਰਹਿ ਗਿਆ, ਹੰਕਾਰ ਦਾ ਭਰਿਆ ਹੋਇਆ। ਪ੍ਰਭ ਲੀਓ ਸੁਹਾਗਣ, ਪ੍ਰਭੂ ਪਰਮੇਸ਼ਰ ਨੇ ਇੱਕ ਸਾਦਗੀ ਦੇ ਵਾਲੀ ਸੁਹਾਗਣ ਨੂੰ ਪ੍ਰਵਾਨ ਕਰ ਲਿਆ, ਮੇਰਾ ਸ਼ਿੰਗਾਰ ਕੀਤਾ ਰਹਿ ਗਿਆ। ਇੱਕ ਛੋਟੀ ਜਿਹੀ ਗਾਥਾ ਹੋਰ ਕਮਾਂ। ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, ਅੰਮ੍ਰਿਤ ਵੇਲੇ ਕੀਰਤਨ ਹੋ ਰਿਹਾ, ਕੁਝ ਗੁਰੂ ਕੇ ਸਿੱਖ ਜੁੜ ਮਿਲ ਬੈਠੇ, ਸਮਾਧੀਆਂ ਲਾ ਕੇ ਰੱਬ ਲਈ ਬਾਣੀ ਦਾ ਕੀਰਤਨ ਸੁਣਦੇ ਨੇ। ਇੱਕ ਅਮੀਰ ਪੁਰਖ ਆਇਆ, ਉਹ ਆ ਕੇ ਗੁਰੂ ਚਰਨਾਂ ਵਿੱਚ ਮੱਥਾ ਟੇਕ ਕੇ ਬੈਠ ਗਿਆ। ਰੱਬ ਦਾ ਸਬੱਬ ਬਣਿਆ ਵੀ ਜਿੱਥੇ ਉਹ ਬੈਠਾ ਉਹਦੇ ਸਾਹਮਣੇ ਇੱਕ ਗਰੀਬੜਾ ਜਿਹਾ ਸਿੱਖ ਬੈਠਾ, ਉਹਦੇ ਚੋਲੇ ਉੱਤੇ ਟਾਕੀਆਂ ਲੱਗੀਆਂ ਹੋਈਆਂ ਨੇ, ਉਹਦੇ ਚੋਲੇ ਉੱਤੇ ਟਾਕੀਆਂ ਲੱਗੀਆਂ ਹੋਈਆਂ ਨੇ, ਉਹਦੇ ਪੈਰਾਂ ਦੀ ਹਾਲਤ ਦੱਸਦੀ ਵੀ ਇਹਨੇ ਲੰਮਾ ਸਮਾਂ ਕਦੇ ਜੁੱਤੀ ਨਹੀਂ ਪਾਈ ਹੋਣੀ ਵਿਚਾਰੇ ਨੇ। ਉਹਦੇ ਹੱਥ ਦੱਸਦੇ ਨੇ ਵੀ ਚੰਗੀ ਮਿਹਨਤ ਕਰਨ ਵਾਲਾ ਸਿੱਖ ਹੋਵੇਗਾ ਕੋਈ। ਉਹਦਾ ਦਸਤਾਰਾ ਬੜਾ ਸਾਦਾ ਜਿਹਾ ਹੈ, ਉਹਦੇ ਮੈਲੇ ਦੇ ਕੱਪੜੇ ਨੇ, ਉਹ ਵਿਚਾਰਾ ਸਾਹਮਣੇ ਬੈਠਾ। ਅਮੀਰ ਨੇ ਦੋ ਚਾਰ ਛੱਲੇ ਮੁੰਦੀਆਂ ਪਾਈਆਂ ਨੇ, ਗਲ ਚ ਮੋਟੀ ਜਿਹੀ ਚੇਨੀ ਸੋਨੇ ਦੀ ਪਾਈ ਹੈ, ਬੜਾ ਕੀਮਤੀ ਉਹਨੇ ਕੱਪੜੇ ਪਾਏ ਹੋਏ ਨੇ, ਪਿੱਛੇ ਬੈਠਾ। ਤੇ ਉਹਦੇ ਬੈਠਿਆਂ ਬੈਠਿਆਂ ਦਿਮਾਗ ਚ ਗੱਲ ਆਈ, ਕਹਿੰਦੇ ਉਹ ਮਨਾ, ਤੂੰ ਟੇਕੇ ਗੁਰਬਾਣੀ ਦਾ ਕੀਰਤਨ ਸੁਣ, ਆ ਦੇਖ ਕੋਈ ਕਿੱਡੀ ਸਮਾਧੀ ਲਾਈ ਬੈਠਾ, ਕਿੰਨੇ ਆਨੰਦ ਵਿੱਚ ਹੈ। ਖਿਆਲ ਆਪੋ ਆਪਣੇ ਨੇ ਇੱਕ ਥਾਂ ਤੇ ਮਨ ਨੂੰ ਰੋਕੀਏ, ਦੂਜੀ ਥਾਂ ਤੋਂ ਨਿਕਲ ਜਾਂਦਾ। ਉਸੇ ਵੇਲੇ ਦੇ ਮਨ ਚ ਖਿਆਲ ਆਇਆ, ਉਹ ਐਵੇਂ ਪਖੰਡ ਕਰਦਾ ਹੋਏਗਾ, ਅੱਖਾਂ ਮੀਟ ਕੇ ਬੈਠਾ ਲੋਕਾਂ ਨੂੰ ਦਿਖਾਵੇ ਲਈ। ਜੇ ਏਡਾ ਹੀ ਚੰਗਾ ਹੋਵੇ ਤੇ ਗੁਰੂ ਰਾਮਦਾਸ ਇਹਨੂੰ ਇਹੋ ਜਿਹਾ ਜੀਵਨ ਕਿਉਂ ਦੇਣ, ਇਹ ਤੇ ਅੱਤ ਦਾ ਅਮੀਰ ਹੋਵੇ। ਪਤਾ ਨੀ ਇਹਨੂੰ ਰੋਟੀ ਮਿਲਦੀ ਹੈ ਜਾਂ ਨਹੀਂ, ਪਤਾ ਨੀ ਇਹਨੂੰ ਕੱਪੜੇ ਮਿਲਦੇ ਨੇ ਜਾਂ ਨਹੀਂ, ਪਤਾ ਨੀ ਕਦੇ ਬਿਸਤਰੇ ਤੇ ਸੁੱਤਾ ਹੋਵੇਗਾ ਜਾਂ ਨਹੀਂ, ਪਤਾ ਨੀ ਕਦੇ ਦੋ ਸਬਜ਼ੀ ਇੱਕ ਸਬਜ਼ੀ ਇਹਨੇ ਖਾਧੀ ਹੋਵੇਗੀ ਕਿ ਨਹੀਂ। ਤੇ ਜਦੋਂ ਇਹ ਮਨ ਵਿੱਚ ਵਿਚਾਰਾਂ ਬਣਾਈ ਬੈਠਾ, ਉਦੋਂ ਆਪਣੇ ਮਨ ਵਿੱਚ ਸੋਚਾਂ ਸੋਚਦਿਆਂ ਸੋਚਦਿਆਂ ਗੱਲ ਇੱਥੋਂ ਤੱਕ ਚਲੇਗੀ, ਕਹਿਣ ਲੱਗੇ ਮਨਾ, ਤੈਨੂੰ ਤੇ ਗੁਰੂ ਰਾਮਦਾਸ ਨੇ ਬੜੀਆਂ ਬਰਕਤਾਂ ਦੇ ਕੇ ਨਿਵਾਜਿਆ ਹੋਇਆ ਨਾ, ਤੇ ਇਉਂ ਕਰ, ਜਦੋਂ ਇਹ ਉੱਠੇ ਇਹਨੂੰ ਇੱਕ ਚੰਗਾ ਚੋਲੇ ਪਜਾਮੇ ਦਾ ਕੱਪੜਾ ਲੈ ਕੇ ਦੇ ਦੇ, ਤੇ ਚਾਰ ਪੈਸੇ ਦੇ ਦੀ ਇਹਨੂੰ, ਤਾਂ ਕਿ ਆਪਣਾ ਘਰ ਦਾ ਗੁਜ਼ਾਰਾ ਚਲਾ ਸਕੇ। ਉਹ ਹੁਣ ਮਨ ਵਿੱਚ ਵਿਚਾਰ ਕਰਨ ਲੱਗ ਪਿਆ ਵੀ ਉੱਠੋ ਉੱਠੇ ਕਦੇ, ਕਦੋਂ ਉੱਠੇ ਤੇ ਮੈਂ ਕਦੋਂ ਇਹਨੂੰ ਪੈਸੇ ਦਿਆਂ। ਮਨ ਕਾਹਲਾ ਪੈ ਗਿਆ, ਕਾਹਲਾ ਪੈਂਦਿਆਂ ਪੈਂਦਿਆਂ ਆਖਿਰਕਾਰ ਉਹ ਗਰੀਬੜਾ ਜਿਹਾ ਉੱਠ ਕੇ ਚਲਾ ਗਿਆ, ਤੇ ਪਿੱਛੇ ਪਿੱਛੇ ਅਮੀਰ ਵੀ ਚਲਾ ਗਿਆ। ਅੱਗੇ ਜਾ ਕੇ ਬਾਹਰ ਨਿਕਲ ਕੇ ਘੰਟਾ ਘਰ ਵਾਲੇ ਪਾਸੇ ਨੂੰ ਉਹਨਾਂ ਦੋਨਾਂ ਦਾ ਮਿਲਾਪ ਹੋਇਆ, ਮਿਲਾਪ ਹੋਇਆ ਤੇ ਗਰੀਬੜਾ ਜਿਹਾ ਕਹਿਣ ਲੱਗਿਆ, ਭਲਿਆ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਅਮੀਰ ਕਹਿਣ ਲੱਗਿਆ, ਮੈਂ ਵੀ ਇੱਕ ਗੱਲ ਕਰਨੀ ਹੈ। ਕਹਿਣ ਲੱਗੇ, ਪਹਿਲਾਂ ਤੁਸੀਂ ਕਰ ਲਓ। ਉਹਨੇ ਸੋਚਿਆ ਅਮੀਰ ਨੇ ਵੀ, ਨਹੀਂ ਪਹਿਲਾਂ ਇਹਨੂੰ ਕਰਨ ਦਿਆਂ, ਸ਼ਾਇਦ ਮੈਂ ਇਹਨੇ ਕੁਝ ਜ਼ਿਆਦਾ ਮੰਗਣਾ ਹੋਵੇ ਮੇਰੇ ਵੱਲ ਵੇਖ ਕੇ, ਤੇ ਸ਼ਾਇਦ ਮੈਂ ਥੋੜ੍ਹਾ ਨਾ ਦਿਆਂ, ਪੁੱਛ ਹੀ ਲਵਾਂ। ਕਹਿਣ ਲੱਗੇ, ਪਹਿਲਾਂ ਤੁਸੀਂ ਗੱਲ ਕਰ ਲਓ। ਗਰੀਬ ਨੇ ਹੱਥ ਜੋੜੇ, ਸਿੱਖ ਨੇ, ਕਹਿਣ ਲੱਗੇ, ਮੈਂ ਤੇ ਬਸ ਇੰਨੀ ਗੱਲ ਕਰਨੀ ਸੀ ਵੀ ਜਦੋਂ ਗੁਰੂ ਚਰਨਾ ਚਾਹੁੰਦਾ ਹੈ ਨਾ, ਉਦੋਂ ਇਕੱਲਾ ਹੀ ਆਇਆ ਕਰ, ਇੰਨੀ ਭੀੜ ਇਕੱਠੀ ਨਾ ਕਰਕੇ ਲੈ ਕੇ ਆਇਆ ਕਰ। ਉਹ ਕਹਿੰਦਾ, ਮੈਂ ਤੇ ਇਕੱਲਾ ਹੀ ਆਉਂਦਾ। ਕਹਿੰਦਾ, ਨਹੀਂ ਅੱਜ ਤੇ ਤੇਰੇ ਨਾਲ ਬੜੀ ਭੀੜ ਆਈ ਸੀ। ਕਹਿੰਦੇ, ਨਹੀਂ ਭਲਿਆ ਤੈਨੂੰ ਭੁਲੇਖਾ ਹੋਵੇਗਾ, ਮੈਂ ਇਕੱਲਾ ਹੀ ਆਇਆ ਸੀ। ਕਹਿਣ ਲੱਗੇ, ਨਹੀਂ ਤੈਨੂੰ ਭੁਲੇਖਾ,
मैं कल्ला ही आया सी। उन्हें फिर बचन आके कह लगे नहीं तू कल्ला नहीं आया, आज तेरे नाल बड़ी भीड़ सी। कह लगे ओ किवें तवज्जो दियो, मैं बेनती करा ध्यान रखो एक आगर। उन्हें बचन आखे कह लगे कल्ला नहीं सी, आज तेरे नाल मैं बड़ी भीड़ देखी। कह लगे ओ किवें, कह लगे भलिया तू जदों दा जाके बैठ गया, ना तू कीर्तन सुनिया ना तू कीर्तन सुनन दिता। जा लिया जे तू गुरु रामदास तो भी अमीर समझ दे, जा लिया जेड़ा तू चोले पजामे का कपड़ा लियाना मैं लेके जावांगा, मैं खाली नहीं जांदा। उस वेले अमीर नूं यो लग्या जिवें पैरां दे थल्लों धरती खिस गई होवे। ओ मैं ते की समझदा सां, धन गुरु रामदास मैं कपड़िया वाली देख के भुलेखा खा गया। ते अंदरों किन्ना तेरे नेड़े जुड़िया हुआ सिख है मैं समझ नहीं पाया। मैंने बचन आखे कह लगे सजना मेरी ते गल हुण विचे रहेगी, मैं कुछ कहनी जोगा नहीं छड़िया तू अपने सामने, मैं ते कुछ नहीं कह सकदा। उन्हें बचन आखे कह लगे सजना गुरु रामदास ने मैनू सब कुछ बख्शिश किया होया, जा तू मेरे वल है तां क्या मोशंदा, तुझ सब कुछ मैनू सौंपया जा तेरा बंदा। किते ऐसे हंकार विच ना रह जाइयो मना, भी मैं ते कथा करने बहुत बड़ा ज्ञानी है, गुरु शहर मैनू जल्दी मिल जाएगा। कई बारी साधिया ने विच भी गुरु भाई लालो दे घर चला जांदा, मलक भागवा नू छड जांदा मेरा दाता। ओदी मौज आवे ओ कौड़िया दे घर जाके रबाब बजा देंदा है, ओदी मौज आयो भाई मरदाने नू साथी चुन लैंदा है, सारिया नू छड देंदा है। किते माण हंकार मैं करी शायद मैं मालक दे दर ते प्रवान हो जांगा। साहब जी कृपा करदे ने कहिंदे शिंगार ते कीता सी मिलण लई, पर मैं खाली दी खाली रह गई ते मेरे शिंगार वल देख के होया कि थूक मुख पईया। कहने मेरे मुंह तेरा सगो थुक्कां पईयां। ओ भलिया तू एडा शिंगार करन वालिया अंदरों इन्ना माड़ा सी, मेरे मुंह ते थुक्कां पईयां। जो गुरु कहिंदे ने मैं ओहीओ शिंगार करां ते प्रवान तां होणा है। हम तेरी तू अगम गुसाई, क्या हम करें तेरे वश पईया। हे मेरे मालक मैं ता तेरी चेली है तेरी दासी है, तू अगम है साहबा, मैं ता तेरे वश विच पई तेरी शरण विच आ गई है। हुण जिवें दा तेनू चंगा लगदा तू उवें दा मैनू शिंगार करवा लै। दया दीन बस दया दीन, हे मेरे ते दया करन वाले दीना ते कृपा करन वाले दया दीन करो रख लेवो, मेरे ते दया करो वाहिगुरु जी मैनू रख लेवो। नानक हर गुर शरण समैया, मैं गुरु जी तेरी शरण विच समा जावा, मैं तेरे विच अभेद हो जावा, मेरे ते एहो जी कृपा कर। मैं प्रसाद भी लै जाना, मैं लंगर भी लै जाना, किते कोई ऐसा वक्त आवे मैं तेरा शब्द भी घर तक लै जावा, मैं तेरी सिक्ख्या भी अपने घर तक लै जावा, मैं तेरी सिक्ख्या नू अपने गिरदे च वसा लवा। गुरु कृपा करे बख्शिश करे साडे जीवन अंदर बदला आवे, जिवें दे असी बाहरों दिसदे हैं इन्ने ही चंगे असी अंदरों बन जाइए, फिर साडा जीवन ए लोक सुखी है परलोक सुहेले। नानक हर प्रभ आपे मेले, ਭੁੱਲਾਂ ਨੂੰ ਨਾ ਚਿਤਾਰਦੇ ਹੋਏ ਅਸੀਸ ਬਖਸ਼ਿਸ਼ ਕਰਨਾ, ਗੁਰੂ ਚਰਨਾਂ ਵਿੱਚ ਬੇਨਤੀ ਕਰਨਾ, ਸਾਹਿਬ ਅਗਾਂਹ ਵਾਸਤੇ ਸਮਰਥ ਪ੍ਰਦਾਨ ਕਰਨ। ਅੱਜ ਘੱਲੂਘਾਰਾ ਦਿਵਸ ਹੈ ਤੇ ਉਸ ਨੂੰ ਵੀ ਚੇਤੇ ਰੱਖਣਾ, ਸਿੱਖਾਂ ਨੇ ਕਿੰਨੀਆਂ ਕੁਰਬਾਨੀਆਂ ਦੇ ਕੇ ਸਾਡੇ ਤੱਕ ਸਿੱਖੀ ਦੇ ਵਿਰਸੇ ਨੂੰ ਪਹੁੰਚਾਇਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਆਪ ਸਮੁੱਚੀ ਸੰਗਤ ਦਾ, ਪ੍ਰਬੰਧਕ ਕਮੇਟੀ ਦਾ ਅਤੇ ਗੁਰੂ ਕੇ ਵਜ਼ੀਰਾਂ ਦਾ, ਗੁਰੂ ਘਰ ਦੇ ਕੀਰਤਨੀਆਂ ਦਾ ਸਭ ਦਾ ਰਿਣੀ ਹੈ। ਫਿਰ ਸਮਾਂ ਬਣਿਆ ਤੇ ਹਾਜ਼ਰੀ ਭਰਾਂਗਾ। ਉਹਨਾਂ ਨਾ ਚਿਤਾਰਦੇ ਹੋਏ ਅਸੀਸ ਬਖਸ਼ੋ, ਪਿਆਰ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ।